بسم الله الرحمن الرحيم. ونستغفره ونؤمن به ونتوكل عليه ونعوذ بالله من شرور أنفسنا ومن سيئات أعمالنا من يهده الله فلا مضل له ومن يضلل فلا هادي له وأشهد أن لا إله إلا الله وحده لا شريك له وأشهد أن محمدا عبده ورسوله رب اشرح لي صدري ويسر لي امري واحلل عقدة من لساني يفقه قولي اعوذ بالله الشيطان الرجيم بسم الله الرحمن الرحيم لن ينال الله لحومها ولا دماؤها ولكن ينال التقوى हर महबूब चीज नु कुर्बान किया।
रहनुमा और एजाजी सरद अल्लाह ने अता फरमाई है और बड़े खिताबात नाल आप नवाजे आप नू अल्लाह खुद कह रहा है इन्नी जाहिलो का लिन्नास इमाम कि सारी इंसानियत दी इमामत सरदारी सरवरी दा ताज असर तुहानू पहना दिता। उन्होंने दे जवाब च कहा कि काला व मिन जुर्रियती अल्लाह इन्नी सरदारी मैनू तो अता कर रहे हैं ते इमामत दा शर्फ क्या है मेरी औलाद नू भी मिलेगा। हर बाप चाहता है कि मेरे मैं नंबरदार पिंड दा ते मेरे तो बाद मेरा भरा नहीं पत्रिया नहीं मेरा पुत्र नंबरदारी संभाले। तो अल्लाह ने जवाब ही फरमाया खलील ते तेरा अपना एक किरदार है ला यलाल वाहदी ला यलाल वाहदी जालिमीन औलाद तेरी होवे नस्ल तेरी होवे पर तेरे वाला जिंदगी दा मियार और तकवा नहीं वो जालिम बन जाए बजाय इस दे वफा शियारी करन दे इताद गुजारी करन दे वो जालिम बन जाए तो मैं जालिम नू ते नहीं ना इमाम बना सकता। जेड़ा तेरे वर्गा होवेगा उन्होंने तेरी औलाद विचों तेरी नस्ल विचों तेरे वाले किरदार वाला होवेगा ते नबूवत भी देंगा रिसालत भी देंगा सारे जहान के उत्ते फजीलत भी अता करांगा बरतरियां भी अता करांगा मगर किरदार शर्त नस्ल शर्त करे बंदगी जाए बहिश्त चूड़ा पंडित काजियां हथ नजात नहीं। अल्लाह ना रंग वेद ना चिट्टी चमड़ी ना पुरकशिश खदो खाल ना हुसनो जमाल दिया रानाइयां ते ज़ेबाइयां देखदा है अल्लाह किरदार नू वेखदा है। वरना अबू लाब हज़ूर दा सक्का चाचा है इन्ना सफेद रंग उदे चेहरे दी चिट्याई ते सफेदी दी वजह तो उदी जम्मन वाली मां ने गल आखी कि ए मेरा पुत्र जिदा असल नाम तो अब्दुल उज़्ज़ा है ए मेरा पुत्र अबू लाब है लाहबर देने आग दे शोले ए शोले दा भी प्यो है एडा एदा रंग चमकदा है मगर गया केड़े पासे अल्लाह की कह रहा है तब्बत यदा तब मा अगनानु मालू अमा कसब सयसला लहब ये आप शोले वाली बड़ा रोशनी रोशनी जिसे शोला मारे चिट्टे रंग नू की करना है चिट्टे रंग वाला चिट्टे रंग वाला गुलाब जालम वेखो दोलख वल चलान होया इधर काला कलोटा बिलाल हमशी कलमा पढ़ के जन्नत रवान होया गुठ दे उते मैनी चंगी भी लगती बंदे थोड़े अज लुक लुक के ढोआ लभदे ने कोई अल्लाह का सहारा भी तलाश करो अगे तशरीफ लियाओ ए थोड़ा जहा जुमा हुंदा है
अगे आओ ना अगे कंध छड़ दिओ गल ते तुहाडे नाल करनी तुसीं आखोगे तो मैं दस मिनट जमा पढ़ा देंगा गल ही कोई नहीं तुसीं नहीं उठना और पिछले बंदे ने उठाए ना ऐसे नहीं उत्थे किसी ना करो अगाओ उठ के गल तुहाडे नाल करनी आ उठ सारी हनेरे बैठी है जेड़ा हनेरे च लिया वह हनेरे विच ही लिया चिट्टे रंग वाला गुलाब जालम वेखो दो खवल चलान होया इधर काला कलोटा बिलाल हबशी कलमा पढ़ के जन्नत रवान होया सोने कुछ अदा नहीं मुल पैना खुशकिस्मत और लोग ने जिन्हें उस पीर नु वेख्या अल्लाह अकबर राजी समझ लो रब रहमान होया राजी समझ लो रब रहमान होया वाटा कट के फारसों यार पोता शराबत नहीं हुई डीएनए करो यानी खून का नंबर लगो ये प्यो दादे अल्लाह अबू लाभ का कड़ा डीएनए उस खानदान का नहीं हाशमी खानदान का जिसमें चरा गए मगर जहन्नम की तरफ चलान हो गया अल्लाह अकबर सलमान का की डीएनए कितों आया केड़े खानदान नाले जबान फारसी है मजहब मजूसी है और चलदा चलदा सोने दे कदमा विच आ गया ते अल्लाह दे रसूल ने फरमाया सलमान मिन्ना अहलल बैत ओ लोको आज तो पीछे सलमान नु बिगाना कोई ना समझे साडे टब्बर दा जी ए साडा फैमिली मिंबर ए समझो ए साडे खानदान चो बाबे सलमान नू ए ग्रीन कार्ड मेरे नबी सोहने ने आप दा फरमाया सलमान मेरे जिन्ने घर ने मेरी धी फातमा दा घर है मेरी बेगम ऐशा दा घर है अफसा दा घर है उम्मे सलमा अल्लाह अकबर जिन्हिया भी मेरिया घर वालिया मेरी अजवाजे मुताखरात ने तेरे अगे कोई रोक टोक नहीं जेड़े घर जेड़े वेले तू जाना चाहे जा सकना ये मकाम किवें मिलिया वाटा कट के फार सोहान पूजा ते सलमान सोना मुसलमान होया अल्लाह अकबर मालूम होता है गल्लां इताअत नाल मिलदियां ने और तू समझना मैं जानवर मोटा ताजा बैड़ा लै आंदा महल्ले जराबी हो जाए जानवर ही कोई नहीं ते जे मैं जानवर दे मालक नूं वेखां ना जिन्हें फड़िया रस्सा ते मैं इहदे वर्गा जानवर ही कोई सारे महल्ले च अल्लाह आंदा मैं तेरे वेड़े नू तेरे बकरे नू तेरे छतरे नू की करां जे तेरे दिल दे अंदर मेरी मुहब्बत नहीं तकवा नहीं मेरी रजा मकसूद नहीं तू ते शरीका बरादरी नू खुश करन वास्ते अपनी पग दा तुरा उच्चा करन वास्ते मेरा नक ना वड्या जाए और शरीक की आखण गए कई मर गया ओए मुंडियो कुर्बानी हारा हारे देनी भावे कर्जा चुकना पवे ओए शरीकां विच वसने आ अल्लाह दा तू उहनां नूं वेख्या मैनूं ते नहीं उहनां वेख्या
ਤੇ ਮੇਰਾ ਵੀ ਫੈਸਲਾ ਸੁਣ ਲੈ। ਜਿਹੜੇ ਜਾਨਵਰ ਤੁਸੀਂ ਜ਼ਬਾਹ ਕਰਦੇ ਹੋ, ਅੱਲਾ ਕਹਿੰਦਾ ਗੋਸ਼ਤ ਵੀ ਤੁਸੀਂ ਖਾ ਜਾਓ, ਹੱਡੀਆਂ ਵੀ ਤੁਸੀਂ ਚਬਾ ਜਾਓ, ਚਰਬੀ ਵੀ ਤੁਹਾਡੇ ਵਾਸਤੇ, ਪਾਏ ਵੀ ਤੁਹਾਡੇ ਵਾਸਤੇ, ਸਿਰੀ ਵੀ ਤੁਹਾਡੇ ਵਾਸਤੇ, ਇਹਦੀਆਂ ਅੰਤੜੀਆਂ ਵੀ ਤੁਹਾਡੇ ਵਾਸਤੇ, ਇਹਦੀ ਖਲੜੀ ਵੀ ਤੁਹਾਡੇ ਵਾਸਤੇ, ਸਭ ਕੁਝ ਤੁਹਾਡੇ ਵਾਸਤੇ। ਤੇ ਤੁਹਾਡੇ ਦਿਲ ਦਾ ਤਕਵਾ ਤੇ ਮੁਹੱਬਤ ਤੇ ਖਲੂਸ ਮੇਰੇ ਵਾਸਤੇ। ਇਸ ਜਾਨਵਰ ਦੀ ਕੋਈ ਸ਼ੈ ਮੈਨੂੰ ਨਹੀਂ ਜੇ ਅੱਪੜਦੀ, ਇਹ ਸਭ ਕੁਝ ਤੁਹਾਡਾ ਹੈ, ਮਗਰ ਮੈਂ ਤੇ ਵੇਖਣਾ ਤੇਰੇ ਦਿਲ ਦੇ ਅੰਦਰ ਕੋਈ ਮੇਰਾ ਮਕਾਮ ਵੀ ਹੈ ਕਿ ਨਹੀਂ, ਤੇਰੇ ਦਿਲ ਦੇ ਅੰਦਰ ਕੋਈ ਤਕਵਾ, ਕੋਈ ਪਰਹੇਜ਼ਗਾਰੀ, ਕੋਈ ਇਖਲਾਸ, ਕੋਈ ਇਲਾਹੀਅਤ ਦਾ ਜਜ਼ਬਾ ਹੈ ਕਿ ਨਹੀਂ। ਮੈਂ ਨਹੀਂ ਜਾਨਵਰ ਵੇਂਦਾ, ਮੈਂ ਦਿਲਾਂ ਦੀਆਂ ਧੜਕਣਾਂ ਵੇਂਦਾ। ਇਬਰਾਹੀਮ ਅਲੈਹਿਸ ਸਲਾਮ ਨੇ ਕੀ ਕੁਰਬਾਨ ਕੀਤਾ? ਉਹ ਪਹਿਲਾਂ 3 ਦਿਨ ਜਾਨਵਰ ਕੁਰਬਾਨ ਕੀਤੇ ਨੇ, ਫਿਰ ਇਸ਼ਾਰਾ ਮੁਸਲਸਲ ਹੋ ਰਿਹਾ ਹੈ, ਯਾਨੀ ਇਹ ਸਮਝਾਇਆ ਜਾ ਰਿਹਾ ਹੈ ਕਿ ਮੇਰੇ ਖਲੀਲ ਮੈਂ ਤੇ ਪਿਆਰੀ ਸ਼ੈ ਮੰਗਣ ਡਿਆ। ਉਹਨਾਂ ਸੋਚਿਆ ਕਿ ਫਿਰ ਪਿਆਰੀ ਤੋਂ ਪਿਆਰੀ ਸ਼ੈ ਮੇਰੇ ਨਜ਼ਦੀਕ ਤੇ ਇਸਮਾਈਲ ਹੈ, ਔਰ ਉਹ ਵੀ ਬੁੱਢੇ ਵਾਰੇ ਦਾ ਪੁੱਤਰ ਹੋਵੇ। ਪਰ ਦੋਵਾਂ ਮੰਗ ਮੰਗ ਕੇ ਰੱਬ ਕੋਲ ਲਿਆ, ਰੱਬੇ ਹਬਲੀ, ਰੱਬੇ ਹਬਲੀ ਮੇਰਾ ਸਾਲਹੀ, ਮੈਨੂੰ ਨੇਕ ਬੱਚਾ ਦੇ। ਇਹ ਨਹੀਂ ਆਖਿਆ ਕਿ ਮੈਂ ਉਹਨੂੰ ਇੰਜੀਨੀਅਰ ਬਣਾਉਣਾ, ਮੈਂ ਉਹਨੂੰ MBBS ਡਾਕਟਰ ਬਣਾਉਣਾ, ਮੈਂ ਉਹਨੂੰ ਸਾਇੰਸਦਾਨ ਬਣਾਉਣਾ, ਮੈਂ ਉਹਨੂੰ ਬੜਾ ਵੱਡਾ ਸਾਹਿਬ ਇਕਤਦਾਰ, ਸਾਹਿਬ ਹੁਕਮ, ਕਹਿੰਦੀ ਹਕੂਮਤ ਹੋਵੇਗਾ, ਸਾਹਿਬ ਸ਼ਕਤ ਹੋਵੇਗਾ, ਮੈਂ ਇਹਦਾ ਪੁੱਤਰ ਚਾਹੁੰਦਾ। ਨਹੀਂ ਯਾ ਅੱਲਾ, ਮੈਨੂੰ ਸਾਲਹੀਅਤ ਦੀ ਪੱਗ ਵਾਲਾ ਬੇਟਾ ਚਾਹੀਦਾ, ਨੇਕ ਬੱਚਾ ਹੋਵੇ, ਤੇਰਾ ਫਰਮਾ ਬਰਦਾਰ ਹੋਵੇ। ਅੱਲਾ ਕੀ ਜਵਾਬ ਵਿੱਚ ਆਖਿਆ, ਫਬਸ਼ਰਨਾਹੂ ਬਿਗੁਲਾਮਿਨ ਹਲੀਮ, ਅਸਾਂ ਉਹਨੂੰ ਬੜੇ ਵੱਡੇ ਹੌਸਲੇ ਵਾਲੇ ਪੁੱਤਰ ਦੀਆਂ ਖੁਸ਼ਖਬਰੀਆਂ ਸੁਣਾਈਆਂ। ਏਡਾ ਹੌਸਲੇ ਵਾਲਾ, ਇੰਨਾ ਬੁਰਦਬਾਰ, ਅੱਲਾ ਐਵੇਂ ਨੀ ਹਲੀਮ ਕਹਿ ਰਿਹਾ, ਬੜੇ ਵੱਡੇ ਜਿਗਰਿਆ, ਜਿਵੇਂ ਅਸੀਂ ਫਰਾਣੇ ਦਾ ਵੀ ਜਿਗਰਾ ਮੱਝ ਜਿੰਨਾ। ਮੱਝ ਕੀ ਸ਼ੈ? ਜਿਹੜਾ ਪੁੱਤਰ ਆਪਣੇ ਬਾਪ ਦਾ ਇਸ਼ਾਰਾ ਸੁਣ ਕੇ ਗਲਾ ਪੇਸ਼ ਕਰਦੇ, ਬਾਜੀ ਆ ਮੈਂ ਲੇਟਿਆ, ਛੁਰੀ ਚਲਾਉਣਾ ਤੁਹਾਡਾ ਕੰਮ ਏ, ਮੇਰੀ ਗਰਦਨ ਹਾਜ਼ਰ ਏ, ਮੇਰੀ ਜਾਨ ਹਾਜ਼ਰ ਏ, ਜਲਦੀ ਕਰੋ। ਨਾਲੇ ਆਖੇ ਯਾ ਬਤਿਫ ਅਲ ਮਾਰ, ਤੋ ਮਰ ਤੇ ਮੇਰਾ ਫਿਕਰ ਨਾ ਕਰੋ, ਮੈਂ ਚੀ ਚਾਂ ਵੀ ਨਹੀਂ ਕਰਾਂਗਾ, ਜਾਨ ਦੇ ਦਿਆਂਗਾ ਉਸ ਰੱਬ ਸੋਹਣੇ ਵਾਸਤੇ। ਲੇਕਿਨ ਕੋਈ ਕਿਸੇ ਕਿਸਮ ਦੀ ਬੇਸਬਰੀ ਦਾ ਮੁਜ਼ਾਹਰਾ ਨਹੀਂ ਵੇਖੋਗੇ ਅੱਬਾ ਜੀ, ਦੇਰ ਨਾ ਕਰੋ, ਜਲਦੀ ਕਰੋ, ਕਿਤੇ ਰੱਬ ਨਾਰਾਜ਼ ਨਾ ਹੋ ਜਾਏ। ਸਤਾ ਜੇ ਦੋਨੀ ਇਨਸ਼ਾ ਅੱਲਾਹ ਮਿਨ ਸਾਬਰੀ, ਜਾਨ ਦੇ ਦਿਆਂਗਾ ਸਰਤਾ ਜੇ ਦੋਨੀ ਇਨਸ਼ਾ ਅੱਲਾਹ। ਅੱਲਾਹ ਜੇ ਅੱਲਾ ਚਾਹਿਆ ਤੇ ਮੈਨੂੰ ਕੀ ਪਾਓਗੇ? ਫਿਰ ਸਬਰ ਵਿਖਾਇਆ, ਪੱਟੀ ਖੋਲੀਏ, ਵੇਖਿਆ ਮੰਜ਼ਰ ਹੀ ਹੋ ਰਹੇ, ਦੁੰਬਾ ਜ਼ਬਾ ਹੋਇਆ ਪਿਆ, ਤੜਪ ਰਿਹਾ ਹੈ, ਇਸਮਾਈਲ ਖੜਾ ਮੁਸਕਰਾ ਰਿਹਾ ਹੈ,
ਸੈਯਦਨਾ ਇਬਰਾਹੀਮ ਅਲੈਹ ਸਲਾਮ ਸੋਚੀ ਪੈ ਗਏ, ਵਹਿਮ ਦਾ ਸ਼ਿਕਾਰ ਹੋ ਗਏ। ਮਜ਼ਲੂਮਾਂ ਦਾ ਨਹੀਂ ਪਤਾ ਨਹੀਂ ਮੇਰੇ ਕੋਲੋਂ ਕਿਹੜੀਆਂ ਗਲਤੀਆਂ ਹੋ ਗਈਆਂ ਨੇ, ਮੇਰਾ ਪੁੱਤਰ ਜ਼ਿਬਾਹ ਕਿਉਂ ਨਹੀਂ ਹੋਇਆ, ਸ਼ਾਇਦ ਅੱਲਾ ਮੇਰੇ ਤੇ ਨਾਰਾਜ਼ ਹੋ ਗਿਆ ਹੋਵੇ, ਤਾਂ ਤੇ ਇਸਮਾਇਲ ਜ਼ਿਬਾਹ ਨਹੀਂ ਹੋਇਆ। ਅੱਲਾ ਨੇ ਵੇਖਿਆ ਹੁਣ ਇਬਰਾਹੀਮ ਨੂੰ ਆਵਾਜ਼ ਦੇਣੀ ਪੈਣੀ, ਮੈਂ ਨਾ ਉਹ ਵਾਦੀ, ਉਹ ਫਿਜ਼ਾਵਾਂ, ਉਹ ਹਵਾਵਾਂ, ਉਹ ਮਕਾਮ, ਉਹ ਮੰਜ਼ਰਨਾਮਾ ਕੈਸਾ ਹੋਵੇਗਾ ਜਦੋਂ ਅੱਲਾ ਆਪ ਕਹਿੰਦਾ ਫਨਾ ਬਨਾ ਦਈ ਨਾ ਹੂੰ, ਅਸਾਂ ਉਹਨੂੰ ਵਾਜਾ ਮਾਰੀਆਂ। ਅੱਲਾਹੁ ਅਕਬਰ, ਆਵਾਜ਼ ਆਈ ਕਿਹਦੀ ਆਈ, ਜਿਹਨੇ ਕੁਰਬਾਨੀ ਮੰਗੀ ਏ ਕਿਹਦੀ ਆਵਾਜ਼ ਆਈ ਹੈ, ਜਿਹਦੇ ਵਾਸਤੇ ਪੁੱਤਰ ਕੁਰਬਾਨ ਹੋ ਰਿਹਾ ਏ ਕਿਹਦੀ ਆਵਾਜ਼ ਆਈ ਏ, ਜਿਹਦੇ ਵਾਸਤੇ ਕੁਰਾਨ ਕਹਿੰਦਾ ਫਲੰਮਾ ਅਸਲਮਾ, ਦੋਵੇਂ ਪਿਓ ਪੁੱਤਰ ਫਰਮਾ ਬਰਦਾਰ ਬਣ ਕੇ ਤਿਆਰ ਹੋ ਗਏ, ਪਿਓ ਜ਼ਿਬਾ ਕਰਨ ਵਾਸਤੇ, ਪੁੱਤਰ ਗਲਾ ਕਟਾਉਣ ਵਾਸਤੇ, ਦੋਵੇਂ ਫਰਮਾ ਬਰਦਾਰੀ ਦਾ ਰਵੱਈਆ ਅਖਤਿਆਰ ਕੀਤਾ। ਇੱਕ ਗੁਲਾਮ ਹੋਵੇ ਉਹਦੀ ਕੀ ਜ਼ਰੂਰਤ ਹੈ ਮਾਲਕ ਦੇ ਸਾਹਮਣੇ ਇਨਕਾਰ ਕਰੇ, ਇਤਾਤ ਤੋਂ ਸਿਰ ਖਿੱਚੇ। ਐਵੇਂ ਨਹੀਂ ਅੱਲਾ ਪਿਆ ਕਹਿੰਦਾ ਵਾ ਇਬਰਾਹੀਮ ਇਬਰਾਹੀਮ, ਯਾ ਅੱਲਾ ਕੌਣ ਇਬਰਾਹੀਮ, ਕੋਈ ਲੁਹਾਰ ਇਬਰਾਹੀਮ, ਕੋਈ ਤਰਖਾਣ ਇਬਰਾਹੀਮ, ਕੋਈ ਤੇਲੀ ਇਬਰਾਹੀਮ, ਕੋਈ ਮੋਚੀ ਇਬਰਾਹੀਮ, ਅੱਲਾ ਕਿਹੜੇ ਇਬਰਾਹੀਮ ਦੀ ਗੱਲ ਕਰਨਾ ਹੈ? ਫਰਮਾਇਆ ਇਹਨਾਂ ਇਬਰਾਹੀਮਾਂ ਦੀ ਗੱਲ ਨਾ ਕਰੋ, ਮੈਂ ਉਸ ਇਬਰਾਹੀਮ ਦੀ ਗੱਲ ਕਰਨਾ ਅੱਲਜ਼ੀ ਵਫਾ, ਜਿਹਨੇ ਵਫਾਵਾਂ ਦੀ ਹੱਦ ਕਰਕੇ ਵਖਾ ਦਿੱਤੀ। ਅੱਲਾਹੁ ਅਕਬਰ, ਇਹ ਕੌਣ ਇਤਰਾਫ ਕਰ ਰਿਹਾ? ਇਮਤਿਹਾਨ ਲੈਣ ਵਾਲਾ, ਹੈਡ ਐਗਜ਼ਾਮਿਨਰ, ਸਦਰ ਮੁਮਤਹਿਨ ਆਪ ਇਤਰਾਫਨ ਕਹਿ ਰਿਹਾ ਹੈ ਵਾ ਇਬਰਾਹੀਮ ਅੱਲਜ਼ੀ ਵਫਾ, ਉਹ ਇਬਰਾਹੀਮ ਜਿਹਨੇ ਵਫਾ ਦੀ ਇੰਤਿਹਾ ਕਰਕੇ ਵਖਾ ਦਿੱਤੀ। ਅੱਲਾ ਨੇ ਆਵਾਜ਼ ਦਿੱਤੀ ਮਨਾ ਦੇ ਨਾ ਇਬਰਾਹੀਮ, ਇਬਰਾਹੀਮ ਫਿਕਰ ਨਾ ਕਰ, ਗਮ ਨਾ ਕਰ, ਐਵੇਂ ਵਹਿਮਾਂ ਦਾ ਸ਼ਿਕਾਰ ਨਾ ਹੋ। ਕਦ ਸਦਕ ਤਲ ਰੁਬਿਆ, ਇਹ ਨਹੀਂ ਆਖਿਆ ਕਦ ਸਦਕ ਤਲ ਵਹਿਆ, ਅੱਲਾ ਕਹਿ ਤੂੰ ਤੇ ਖਾਬ ਨੂੰ ਵੀ ਸੱਚਾ ਕਰਕੇ ਵਿਖਾ ਦਿੱਤਾ ਹੈ। ਐ ਮੇਰੇ ਖਲੀਲ, ਪਰੇਸ਼ਾਨ ਹੋਣ ਦੀ ਜ਼ਰੂਰਤ ਨਹੀਂ। ਇਹ ਜਿਹੜਾ ਦੁੰਬਾ ਮੈਂ ਵੇਹਨਾ ਹੈ ਨਾ, ਇਹ ਕਿਸ ਆਉਂਦਾ ਹੈ? ਵਫਦੈਨਾ ਬਿਜ਼ਬਿਹਿਨ ਅਜ਼ੀਮ, ਅਸਾਂ ਇਹ ਆਪ ਫਿਦੀਆ ਦਿੱਤਾ ਹੈ। ਜਦੋਂ ਕਿਸੇ ਦਾ ਕੋਈ ਅਜ਼ੀਜ਼ ਫੜਿਆ ਜਾਏ, ਉਹਦੇ ਜ਼ਮਾਨਤ ਕਰਾਉਣ ਵਾਸਤੇ ਕੌਣ ਭੱਜ ਦੌੜ ਕਰਦਾ ਹੈ, ਕੌਣ ਖੇਚਣਾ ਕਰਦਾ ਹੈ, ਕੌਣ ਵਕੀਲ ਕਰਦਾ ਹੈ, ਕੌਣ ਪੈਸੇ ਖਰਚ ਕਰਦਾ ਹੈ, ਕੌਣ ਉੱਥੇ ਉਹਨੂੰ ਛੁਡਾ ਕੇ ਲਿਆਉਣ ਵਾਲਾ ਹੁੰਦਾ ਜਿਹਦਾ ਕੋਈ ਤਾਲਕ ਹੋਵੇ? ਅੱਲਾ ਕਹਿੰਦਾ ਹੈ ਐ ਮੇਰੇ ਇਬਰਾਹੀਮ, ਇਹ ਇਸਮਾਇਲ ਹੁਣ ਮੇਰਾ ਏ ਤੇ ਮੈਂ ਇਹਦਾ ਵਾਰਸ ਹਾਂ, ਤੇ ਇਹਦਾ ਫਿਦੀਆ ਵੀ ਤੇ ਅਸਾਂ ਦੇਣਾ ਹੈ। ਜਿਹੜਾ ਵਾਰਸ ਹੋਵੇ ਉਹ ਹੀ ਜ਼ਮਾਨਤਾਂ ਕਰਾਉਂਦਾ ਹੈ, ਮਚਲ ਕੇ ਭਰਾਉਂਦਾ ਹੈ, ਉਹ ਹੀ ਵਕੀਲ ਕਰਦਾ ਹੈ, ਉਹ ਹੀ ਖਰਚਾ ਕਰਦਾ ਹੈ। ਅਸੀਂ ਇਹਦੇ ਵਾਰਸ ਹਾਂ, ਅਸੀਂ ਆਪ ਇਹਦਾ ਫਿਦੀਆ ਦਿੱਤਾ ਹੈ। ਵਫਦੈਨਾਹੁ ਬਿਜ਼ਬਿਹਿਨ ਅਜ਼ੀਮ, ਕਾਇਨਾਤ ਦੇ ਅੰਦਰ, ਤਾਰੀਖ ਦੇ ਅੰਦਰ ਬੜੀਆਂ ਕੁਰਬਾਨੀਆਂ ਲੋਕ ਕਿਆਮਤ ਦੇ ਦਿਨ ਤੱਕ ਦੇਂਦੇ ਰਹਿਣਗੇ, ਪਰ ਇਹ ਉਹ ਜ਼ਬੀਹਾ ਨਹੀਂ, ਉਹ ਜ਼ਬੀਹ ਹੈ, ਇਹ ਜ਼ਬਹੇ ਅਜ਼ੀਮ ਹੈ, ਕਿਉਂਕਿ ਇਹਦਾ ਫਿਦੀਆ ਅਸਾਂ ਆਪ ਦਿੱਤਾ ਹੈ, ਅਸਾਂ ਆਪ ਬਚਾਇਆ। ਤੇਰਾ ਪੁੱਤਰ ਵੀ ਕਬੂਲ, ਖਲੀਲ ਤੂੰ ਵੀ ਕਬੂਲ, ਤੇਰੇ ਜਜ਼ਬੇ ਵੀ ਕਬੂਲ, ਤੇਰੀਆਂ ਵਫਾਦਾਰੀਆਂ ਵੀ ਕਬੂਲ। ਐ ਖਲੀਲ, ਐ ਮੈਂ ਸਮਝਣਾ, ਇਨ ਹਾਜ਼ਾ ਲਹੁ ਅਲ ਬਲਾਉ
ਅਜ਼ਮਾਇਸ਼ੀ ਇਹ ਆਪ ਅੱਲਾ ਇਤਰਾਫ ਕਰ ਰਿਹਾ ਮੰਨ ਰਿਹਾ ਇਹ ਇਮਤਿਹਾਨ ਬੜਾ ਕੜਾ ਸੀ ਪਰਚਾ ਬੜਾ ਮੁਸ਼ਕਿਲ ਸੀ ਵਾਹ ਖਲੀਲਾ ਤੂੰ ਤੇ ਇਹ ਵੀ ਪਰਚਾ 100% ਪੂਰੇ ਨੰਬਰ ਲੈ ਕੇ ਹੱਲ ਕਰ ਦਿੱਤਾ ਅੱਲਾਹ ਅਕਬਰ ਅਸੀਂ ਬੜੇ ਤਿੜੇ ਫਿਰਨੇ ਆ ਜੀ ਮੈਂ ਕਹਾਂ ਜਨਾਬ ਬੱਕਰਾ ਲਿਆ ਕਿਆ ਬਾਤ ਹੈ ਨਾਲ ਜੀ ਊਂਟ ਵੀ ਲਿਆ ਨਾਲ ਮੈਂ ਫਰੀਜ਼ਰ ਪਹਿਲਾ ਮਹੀਨਾ ਲੈ ਲਿਆ ਸੀ ਵੇ ਤੁੰਨ ਕੇ ਭਰ ਕੇ ਰੱਖਣਾ ਕਿਸੇ ਨੂੰ ਬੋਟੀ ਨਹੀਂ ਦੇਣੀ ਮੈਂ ਕਾਹਦਾ ਜੀ ਹਾਂ ਜੇ ਆਪਣਾ ਹੈ ਉਹ ਦਫਾ ਕਰ ਕਿਸ ਕਾਬਲ ਹੀ ਨਹੀਂ ਇਹਨੇ ਕੋਈ ਬੋਟੀ ਘਲੀਏ ਇਹਨੂੰ ਮਰਨ ਤੇ ਭੁੱਖਿਆ ਅੱਲਾ ਦਾ ਅੱਛਾ ਤੂੰ ਫਰੀਜ਼ਰ ਵੀ ਭਰ ਲਿਆ तो कुर्बानियां भी बड़ी मर्जी दियां कर लिया ने पर मेरा तो जिक्र कोई नहीं तेरे दिल दे अंदर मेरी मेरा मकाम कोई नहीं मेरी मुहब्बत कोई नहीं मेरे गरीब मोमिन बंदियां दा तेनू एहसास कोई नहीं मैं ते कहना वातिजल कुरबा वाली अता मावल मसाकी करीबियां नू पहला मस्कीन बाद यतीम बाद ठीक है सायल बाद पहला कौन है करीबी पहला कौन है वो जी वो तो मेरे नाल लड़िया किन्ने साल हो गए ने हुक्का पानी मैं बंद किया है तू हुक्का भी बंद रख ते पानी भी बंद रख सिला रेमी बंद ना करी अल्लाह कहिंदा जे तू सिला रेमी बंद कर दिती ना मेरी जन्नत की हवा भी नहीं तेनू आ इधर मेरे नेड़े ना आवी मैं ते पहले आख्या कि सिला रेमी अख्तियार करिया जे पहला उन्होंने कहा है तेरे करीबी तेनू चंगयावी तेनू चंगयावी नहीं समझते तेरा की ना रखते ने मेरे नबी सोहणे ने फरमाया इहो जे रिश्तेदार नू देना जिहड़ा की ना भी रखता है हकदार भी है चंगा भी नहीं तेन समझदा इनू देना दोहरा जरे और किसे बंदे दे थ्रू कला दे तू जरूर आखना है मेरा नाम नहीं उधरों आया अल्लाह इत्थे कौन पूछता नमाज़ां पढ़ी आओ लम्मे सजदे करो तहीतां पढ़ो इशराक पढ़ो तस्बीहां लम्मियां लम्मियां हत्थे च ने मणके ते मणका मणके ते मणका हर साल उमरे भी करदा है जिन्हां दी करामत दे उन्हां दा ख्याल ही कोई नहीं अल्लाह अकबर क्यों नमाजी हो जे एक दूसरे दा एहसास नहीं ना करना ते इन्हां नमाज़ां दा कोई फायदा एवें इत्थे 24 साल है मैनू बड़ियां नमाज़ां पढ़न आए बड़े खुतबे एक साल भी इन्हां मैनू नहीं पुछिया भी शाह जी तुहाडे घर गोश्त है कि नहीं इत्थे या रवादारी या खुवत मुरवत मुहब्बत के तहत आस तुहाडा हिस्सा रखे है कसम करके मिंबरे रसूल ते बैठा मैं नहीं सी शिकवा कर जिमनन गल आ गई राह जांदे आ राह फाटे मैं कह चलो गल जो मुंह आई बात न रहिंदी ये सारी दुनिया कही थी कदे किसे दोस्त ने पूछया होवे ना पूछो मुहब्बत का अंदाज तो फिर कुर्बानी किस चीज का ना इसार किस चीज का ना है कुर्बानी वेखनिया अंसार ते मुहाजरीन दे जज्बात पढ़ के वेख अल्लाह का कुरान उठा के वेख की अल्लाह उन्हां दी तारीफां पे करदा है يبتغون فضلا من الله ورضوانا وينصرون الله ورسوله أولئك هم الصادقون سبحان الله کہنے لگے وہ کی دوسری کرتے ہیں مر گئے اور بوٹی کھا کوئی نہیں آئے أولئك هم الصادقون सच्चे लोग ने या अल्लाह किन्ना दी गल करना है अल्लाह फरमाता है जेड़े घर बार भरे घर छड़ के खाली हाथ उजड़ पुजड़ के निकल आए मेरे वास्ते
ਇਹਨਾਂ ਸਭ ਕੁਝ ਛੱਡਿਆ ਮੇਰੇ ਵਾਸਤੇ ਛੱਡਿਆ ਹੈ। ਉਖਰੇ ਜੋ ਇਹ ਕੱਢ ਦਿੱਤੇ ਗਏ ਨੇ, ਇਹਨਾਂ ਦੇ ਇੰਨੇ ਜ਼ੁਲਮ ਹੋਏ, ਇੰਨੇ ਸਿਤਮ ਹੋਏ, ਇਹ ਕੱਢ ਦਿੱਤੇ ਗਏ ਨੇ। ਮੈਂ ਕੁਰਬਾਨੀਆਂ ਦੀ ਤਾਰੀਖ ਬਿਆਨ ਕਰ ਰਿਹਾ, ਅੱਜ ਜਾਨਵਰ ਕੁਰਬਾਨ ਕਰਨੇ ਤਾਰੀਖ ਨਹੀਂ, ਓਏ ਆਪਣੇ ਜਜ਼ਬਿਆਂ ਨੂੰ ਕੁਰਬਾਨ ਕਰਨਾ, ਅੱਲਾ ਦੀ ਰਜ਼ਾ ਦੀ ਖਾਤਰ ਗੁੱਸਾ ਕੁਰਬਾਨ ਕਰ ਦੇਣਾ ਕੋਈ ਗੱਲ ਨਹੀਂ, ਮੇਰੇ ਨਾਲ ਕਿਸੇ ਜ਼ਿਆਦਤੀ ਕੀਤੀ ਹੈ ਕੋਈ ਗੱਲ ਨਹੀਂ, ਮੈਂ ਤੇ ਅੱਲਾ ਨੂੰ ਰਾਜ਼ੀ ਕਰਨਾ ਹੈ। ਤੇ ਕੁਰਬਾਨੀ ਹੈ ਕਿ ਨਹੀਂ ਬੋਲੋ ਤੁਸੀਂ, ہے نا؟ الذین اخرجوا من دیارہم واموالہم، انہوں نے بے دخل کر کے کر دیتا گیا، گھروں وچوں، مالاں وچوں، کاروباراں وچوں، خالی ہاتھ جان تے ایمان بچا کے نکل گئے۔ یا اللہ اے کون نے؟ فرمایا میرے کو پوچھو۔ اللہ کہتا مینوں پوچھو، اے میرے بندے نے۔ یبتغون فضلا من اللہ، اے اللہ دا فضل پہ لبدے نے، ورضوانا دے اللہ دیا خوشنودیاں حاصل کرتے نے۔ اے آدھے رب راضی ہو جائے، کچھ جاندہ تے جائے، ماں جاندی تے جائے، رب راضی ہو جائے، پیو جاندہ تے جائے، رب راضی ہو جائے، بی بی جاندی تے جائے، رب راضی ہو جائے، سورے جاندے تے جان، رب راضی ہو جائے، اور ساری برادری جاندی تے جائے، رب راضی ہو جائے، گھر جاندہ تے جائے، زر جاندہ تے جائے، مال جاندہ تے جائے، رب راضی ہو جائے۔ اللہ کہتا ہے پھر میں اپنی رضا دا اعلان کر رہا ہوں، یبتغون فضلا من اللہ ورضوانا وینصرون اللہ ورسولا۔ اجی بھی سارے سبحان اللہ، کیڑے طریقے نال تساں آکھنا سبحان اللہ۔ یبتغون فضلا من اللہ ورضوانا وینصرون اللہ ورسولا، اے اللہ دی رضا تے فضل و کرم دے متلاشی ہر ویلے ڈھونڈدے نے، کیڑا کم کراں میرا رب راضی ہو جائے، کیڑا قدم اٹھاواں میرا رب راضی ہو جائے، میں کیڑی نیکی کراں میرا رب راضی ہو جائے۔ وینصرون اللہ ورسولہ، اے تے اللہ دے اودے رسول دے مددگار نے۔ ہوں اللہ ڈگری دین لگا، سند کٹ کے دین لگا، ڈپلوما اولائکا ہم صادقون۔ اے لوکو خبردار، انہاں دے بارے کوئی اور گل نہ کرے، میں انہاں دا رب اعلان کر رہا ہوں، قرآن وچ کہہ رہا ہوں، قیامت دیاں دیواراں تک میرا قرآن پڑھیا جائے گا۔ اے لوگ انیاں قربانیاں دین والے، سب کچھ میرے پیچھے چھڈ کے نکل جان والے، میرے تے میرے محبوب دے وی سچے مددگار نے، اولائک ہم صادقون۔ اے سچے جے ہوئے، ابو بکر جد کر کے نکلے، ابو بکر سچا ہے، عمر سچا ہے، عثمان سچا ہے، اے جننے بھی مہاجر نے اے سچے نے۔ یا اللہ اے سچے لوگ جنہ سب کوئی تیرے واسطے چھڑیا ہے، گھر بار چھڑ کے مدینے 300 میل دور آ کے بیٹھ گئے نے، نہ ایتھے فضا تے موسم راس آیا ہے، بخار چڑھ گئے نے۔ امی عائشہ دا اے حال ہویا ہے، بخار اتنا تیز ہے کہ سر دے وال بھی چڑھ گئے نے۔ اللہ اکبر، حضرت بلال دا میں حال ویکھیا ہے، مکے اپنے وطن دی جدائی وچ، جس وطن وچ کدے بلال نو سکھ دا سا آیا ہی نہیں، جس وطن دے اندر بلال مارا وی کھاندا رہیا ہے، سختیاں وی برداشت کردیاں نے، پر وطن بڑا محبت والا ایک سفر ہے۔ اوے وطن دی محبت اوناں کولوں پوچھو جڑے بے وطن ہو کے بیٹھے نے، شالا پردیسی کوئی نہ تھی وے، کک جنا تھی بارے۔ یوسف علیہ السلام ایک دن باپ دی جدائی نے بڑا ستایا ہوا ہے،
ਗਮ ਵਿੱਚ ਡੁੱਬੇ ਹੋਏ ਨੇ, ਡੋਬੂ ਪੈ ਲੈਂਦੇ ਨੇ। ਉਸ ਵਕਤ ਇੱਕ ਅਜੀਬ ਮੰਦਰ ਸਾਹਮਣੇ ਆਇਆ, ਇੱਕ ਸ਼ਾਮੀ ਕਾਫਲੇ ਦਾ ਬੰਦਾ ਜਿਹਦਾ ਊਂਟ ਮੁਤਾਣਾ ਹੋ ਕੇ ਨਸਿਆ ਜੇਲ ਵੱਲ ਆ ਰਿਹਾ ਏ, ਤੇ ਉਹਦਾ ਲਿਬਾਸ ਵੇਖ ਕੇ, ਉਹਦੇ ਖੱਦੋ ਖਾਲ ਵੇਖ ਕੇ ਪਤਾ ਲੱਗਾ ਇਹ ਬੰਦਾ ਸਾਡੇ ਇਲਾਕੇ ਦਾ। ਇੱਕ ਦਿਨ ਯੂਸਫ ਬੰਦੀ ਖਾਨੇ ਤੇ ਗਮਾਂ ਸਤਾਏ ਹੋਇਆ, ਬਾਹਰ ਨਜ਼ਰ ਚ ਰੋਕੇ ਬੈਠਾ ਬੁਰਕਾ ਪਾਏ ਹੋਇਆ। ਅੱਲਾਹੁ ਅਕਬਰ ਕਬੀਰਾ। ਉਸ ਵਕਤ ਯੂਸਫ ਦੇ ਦਿਲ ਤੇ ਜੋ ਗੁਜ਼ਰ ਰਹੀ ਹੈ, ਅੱਗੇ ਪਾਪ ਦੀ ਜੁਦਾਈ ਨੇ ਮਾਰ ਸੁੱਟਿਆ ਹੈ, ਹੁਣ ਹੋਰ ਪਰੇਸ਼ਾਨ ਤੇ ਅਸੁਰਦਾ ਹੋ ਗਏ। ਵੇਖ ਵਤਨ ਦੇ ਲੋਕਾਂ ਤਾਈਂ ਨੈਣ ਰੁਨੇ ਵਿੱਚ ਪਰਦੇ, ਤੜਫ ਤੜਫ ਦਿਲ ਘਾਇਲ ਹੋਇਆ ਵਿੱਚ ਫਿਰਾਕ ਪਿਦਰ ਦੇ। ਅੱਲਾਹੁ ਅਕਬਰ। ਵਤਨ ਵਾਲਿਆਂ ਨੂੰ ਪੁੱਛੋ, ਜਿਹੜੇ ਵਤਨ ਤੋਂ ਦੂਰ ਬੈਠੇ ਪਰਦੇਸੀ ਬਣ ਕੇ, ਉਹਨਾਂ ਕੋਲੋਂ ਪੁੱਛੋ ਵਤਨ ਦੀ ਕੀ ਕਦਰੋ ਕੀਮਤ ਹੈ। ਬਿਲਾਲ ਕਹਿ ਰਹੇ ਨੇ, ਹਾਏ ਮੈਂ ਆਪਣੇ ਵਤਨਾਂ ਤੋਂ ਸੈਂਕੜੋ ਮੀਲ ਦੂਰ ਬੈਠਾ, ਉਹ ਮੇਰੇ ਆ ਮੱਕਿਆ, ਹਾਏ ਮੈਂ ਤਿੰਨ ਤੇਰੀਆਂ ਜੁਦਾਈਆਂ ਮੈਨੂੰ ਮਾਰ ਗਈਆਂ ਨੇ, ਮੈਂ ਇੰਨੀ ਦੂਰ ਤੇਰੇ ਤੋਂ ਬੈਠਾ ਹੋਇਆ, ਮੈਂ ਤੇਰੀ ਫੁਰਕਤ ਦੇ ਜੁਦਾਈ ਗਵਾਰਾ ਨਹੀਂ ਕਰ ਸਕਦਾ, ਇਹਦੇ ਨਾਲੋਂ ਤੇ ਇਹ ਚੰਗਾ ਸੀ ਮੇਰੇ ਵਤਨਾ ਹੋਏ ਮੱਕਿਆ, ਮੈਂ ਤੇਰੀ ਕਿਸੇ ਵਾਦੀ ਦੇ ਵਿੱਚ ਬੈਠਾ ਹੁੰਦਾ, ਕਾ ਅਜ਼ਖਰ ਦੇ ਵਿੱਚ ਮੈਂ ਪੈਰ ਰੱਖਿਆ ਹੁੰਦਾ, ਮੈਨੂੰ ਠੂਹਾਂ ਲੜ ਜਾਂਦਾ, ਮੈਨੂੰ ਉਹ ਗੱਲ ਗਵਾਰਾ ਸੀ, ਪਰ ਤੇਰੀਆਂ ਜੁਦਾਈਆਂ ਮੇਰੇ ਕੋਲੋਂ ਜਰੀਆਂ ਨਹੀਂ ਹੋ ਜਾਂਦੀਆਂ। ਇਹ ਜੇ ਵਤਨ ਦੀ ਕਦਰ ਕੀਮਤ। ਅੱਲਾਹੁ ਅਕਬਰ। ਜਬ ਤਕੂਨ ਫਜ਼ਲਾਂ ਮਿਨ ਅੱਲਾਹਿ ਵਰਿਦਵਾਨਮ ਵਯਨਸੁਰੂਨ ਅੱਲਾਹ ਵਰਸੂਲਾ ਉਲਾਇਕਮ ਸਾਦਿਕੂਨ। ਇਹ ਮੁਹਾਜਰ ਜਿਹੜੇ ਪੁਜੜੇ ਜਦੋਂ ਜਾਂਦੇ ਨੇ, ਗੱਲਾਂ ਤੇ ਮੇਰੇ ਕੋਲ ਬੜੀਆਂ ਨੇ, ਮੈਨੂੰ ਬੜੇ ਮੁਹਾਜਰ ਮੇਰੇ ਨਬੀ ਸੋਹਣੇ ਤੇ ਨਜ਼ਰ ਆ ਰਹੇ ਨੇ, ਮੈਂ ਕਿਸ ਕਿਸ ਮੁਹਾਜਰ ਦਾ ਤਜ਼ਕਰਾ ਕਰਾਂ। ਅੱਲਾ ਬਰਸਬੀਲੇ ਤਜ਼ਕਰਾ ਮੈਂ ਬਿਲਾਲ ਦਾ ਕੀਤਾ ਹੈ, ਸਿੱਦੀਕੇ ਅਕਬਰ ਦਾ ਤਜ਼ਕਰਾ ਇਖਤਸਾਰ ਨਾਲ ਕੀਤਾ ਹੈ। ਜੇ ਮੈਂ ਮੁਹਾਜਰਾਂ ਦੀ ਪੂਰੀ ਤਾਰੀਖ ਬਿਆਨ ਕਰਾਂ, ਕਿਹੜਾ ਮੁਹਾਜਰ ਕਿਵੇਂ ਕਰਕੇ ਹਿਜਰਤ ਕਰਕੇ ਨਿਕਲਿਆ ਹੈ, ਉਹਨੂੰ ਕਿਹੜੇ ਦੁੱਖ ਸਹਿਣੇ ਪਏ ਨੇ, ਉਹਨੂੰ ਕਿਹੜੇ ਜ਼ੁਲਮ ਬਰਦਾਸ਼ਤ ਕਰਨੇ ਪਏ ਨੇ, ਇਹ ਮੁਹਾਜਰਾਂ ਦੀ ਇਹ ਜਿਹੜੀ ਹਿਸਟਰੀ ਹੈ, ਇਹਦੀ ਤਾਰੀਖ ਬੜੀ ਲੰਬੀ ਹੈ, ਵਕਤ ਤਲਬ ਹੈ। ਪਰ ਮੈਂ ਅੱਜ ਸਿਰਫ ਇੰਨਾ ਕੋਈ ਇਸ਼ਾਰਾ ਕਰਨਾ ਚਾਹੁੰਦਾ, ਇਹ ਸਭ ਕੁਝ ਮੁਹਾਜਰਾਂ ਨੇ ਜਿੰਨੇ ਦੁੱਖ ਬਰਦਾਸ਼ਤ ਕੀਤੇ ਨੇ, ਕਿਹਦੇ ਵਾਸਤੇ ਕੀਤੇ ਨੇ, ਕਿਆ ਇਹ ਕੁਰਬਾਨੀ ਨਹੀਂ? ਓਏ ਊਂਟ ਕੁਰਬਾਨ ਕਰਨ ਵਾਲੇ ਹੋ, ਬਹਿੜੇ ਦੇਣ ਵਾਲੇ ਹੋ, ਬੱਕਰੇ ਛਤਰੇ ਜ਼ਿਬਾ ਕਰਨ ਵਾਲੇ ਹੋ, ਇਹ ਵੇਖੋ ਆਹ ਕੁਰਬਾਨੀ ਜੀ, ਸਭ ਕੁਝ ਛੱਡ ਛਡਾ। ਅੱਲਾਹੁ ਅਕਬਰ। ਹੁਣ ਅੱਗੇ ਸਾਰੇ ਮਦੀਨਾ ਦੀ ਕੁਰਬਾਨੀ ਦਾ ਜਜ਼ਬਾ ਔਰ ਇਸਾਰ ਦੇਖੋ, ਬੇਮਿਸਾਲ ਉਬਤ ਮੁਰੱਬਤ ਮੁਹੱਬਤ ਮੁਅੱਦਤ ਰਾਫਤ ਔਰ ਸ਼ਫਕਤ ਕਿਸ ਤਰ੍ਹਾਂ ਕੀਤੀ ਮੁਹਾਜਰੀਨ ਦੇ ਨਾਲ। ਇਹ ਵੀ ਮੇਰੀ ਸਲਾਹ ਹੈ ਕਿ ਅੱਲਾਹ ਕੋਲ ਪੁੱਛੀ। ਇਹ ਸੂਰਾ ਹਸ਼ਰ ਜੇ ਅੱਲਾ ਫਰਮਾਦਾ ਹੈ, ਵੱਲਜ਼ੀਨਾ ਤਬਵਾਉ ਦਾਰ ਵੱਲ ਈਮਾਨ ਮਿਨ ਕਬਲਿਹਿਮ। ਵੱਲਜ਼ੀਨਾ, ਤੇ ਉਹ ਲੋਕ, ਤਬਵਾਉ ਜਿਹਨਾਂ ਠਿਕਾਣਾ ਦਿੱਤਾ, ਥਾਂ ਦਿੱਤੀ, ਕਿਹਨਾਂ ਨੂੰ? ਕਿਹਨੂੰ? ਅੱਲਾ ਦਾਰਾ ਘਰ ਨੂੰ ਠਿਕਾਣਾ, ਉਹਨਾਂ ਦਾ ਘਰ ਹੀ ਕੋਈ ਨਹੀਂ ਸੀ। ਕੋਈ ਬੰਦਾ ਆਪਣੀ ਥਾਂ ਦੇ ਉੱਤੇ ਕੋਈ ਪੱਖੀ ਵੀ ਲਾਣਾ ਚਾਹੇ ਤੇ ਉਹ ਆਂਦਾ ਮੇਰੀ ਥਾਂ ਹੈ, ਕਿਹਦੇ ਕੋਲ ਪੁੱਛੇ ਹੀ ਹੋਏ, ਇੱਥੇ ਪੱਖੀ ਕਿਉਂ ਲਾਈ ਆ, ਇੱਥੇ ਖੈਮਾ ਕਿਉਂ ਲਗਾਏ? ਇਹਨਾਂ ਤੇ ਪੱਖੀ ਲਾਉਣ ਵਾਸਤੇ ਵੀ ਥਾਂ ਕੋਈ ਨਹੀਂ ਸੀ, ਪਰਦੇਸੀ ਸਾੜਨਾ। ਇਹ ਸਾਰੇ ਮਦੀਨਾ, ਇਹਨਾਂ ਨੇ ਇਹਨਾਂ ਨੂੰ ਟਿਕਾਣਾ ਦਿੱਤਾ, ਕਿਹਨੂੰ ਟਿਕਾਣਾ ਦਿੱਤਾ? ਅਦਾਰਾ ਵੱਲ ਈਮਾਨ, ਦੋ ਚੀਜ਼ਾਂ ਦਾ ਅੱਲਾ ਜ਼ਿਕਰ ਕੀਤਾ, ਇਹਨਾਂ ਦੇ ਘਰ ਨੂੰ ਥਾਂ ਕੋਈ ਨਹੀਂ ਸੀ।
ਇਹ ਕਿੱਥੇ ਠਹਿਰਨ। ਔਰ ਇਹਨਾਂ ਦਾ ਈਮਾਨ ਜਿਹੜਾ ਸੀ ਉਹ ਵੀ ਵਿਚਾਰੇ ਕਦੇ ਉਸ ਰੁੱਖ ਥੱਲੇ ਪੈਰੋ ਕਦੇ ਉੱਥੇ ਦੀਵਾਰ ਨਾਲ ਟੇਕ ਲਗਾ ਕੇ ਪੈ ਜਾ। ਈਮਾਨ ਨੂੰ ਟਿਕਾਣਾ ਦਿੱਤਾ ਅਨਸਾਰ ਨੇ, ਇਹਨਾਂ ਮੁਹਾਜਰਾਂ ਨੂੰ ਘਰ ਵਾਸਤੇ ਟਿਕਾਣਾ ਦਿੱਤਾ ਅਨਸਾਰੇ ਮਦੀਨਾ ਨੇ। ਸੁਭਾਨ ਅੱਲਾ। ਆਓ ਰੱਬ ਦੇ ਕੁਰਾਨ ਕੋਲੋਂ ਪੁੱਛੋ, ਵੱਲਜ਼ੀਨਾ ਤਬਵਾਉ ਤਾਰ ਵੱਲ ਈਮਾਨ ਮਿਨ ਕਬਲਿਹਿਮ ਯੁਹਿੱਬੂਨਾ ਮਨ ਹਾਜਰਾ ਇਲੈਹਿਮ। ਇਹ ਮੈਂ ਨਹੀਂ ਕਹਿ ਰਿਹਾ, ਇਰਸ਼ਾ ਵਾਲਾ ਖੁਦਾ ਕਹਿ ਰਿਹਾ ਹੈ। ਇਹਨਾਂ ਉਜੜਿਆ ਪੁਜੜਿਆ ਮੁਹਾਜਰਾਂ ਪਰਦੇਸੀਆਂ ਬੇਯਾਰਾਂ ਮਦਗਾਰ ਖਾਲੀ ਹੱਥ ਖਾਲੀ ਜੇਬ ਲੋਕਾਂ ਨੂੰ ਟਿਕਾਣਾ ਦੇਣਾ, ਇਹਨਾਂ ਨੂੰ ਘਰ ਦੇਣਾ, ਇਹਨਾਂ ਨੂੰ ਜ਼ਰ ਵਿੱਚ ਸ਼ਾਮਿਲ ਕਰਨਾ, ਇਹ ਸਾਰੇ ਮਦੀਨਾ ਦਾ ਤਾਬਿੰਦਾ ਔਰ ਤਾਰੀਖੀ ਕਿਰਦਾਰ ਹੈ। ਵੱਲਜ਼ੀਨ ਤਬਵਾਉ ਦਾਰ ਵੱਲ ਈਮਾਨ ਮਿਨ ਕਬਲਿਹਿਮ। ਇਹ ਹਰ ਆਉਣ ਵਾਲੇ ਮੁਹਾਜਰ ਨੂੰ ਇਹ ਮੱਥੇ ਤਿਉੜੀ ਨਹੀਂ ਭੰਗ ਲੈ, ਅਗਲੇ ਸਾਡੇ ਕੋਲ ਸੰਭਾਲੇ ਨਹੀਂ ਜਾਂਦੇ, ਉੱਤੋਂ ਹੋਰ ਆ ਗਏ ਇੰਜੀਆਂ ਦਿਨ। ਅਸੀਂ ਦੱਸੋ ਆਪਣੇ ਆਪ ਤੋਂ ਔਖੇ ਹਾਂ, ਅਸੀਂ ਇਹਨਾਂ ਨੂੰ ਕਿੱਥੇ ਕੁੱਲਾ ਦੇਈਏ, ਇਹਨਾਂ ਨੂੰ ਸਿਰ ਪਕਾਈ ਕਿੱਥੇ ਦੇਈਏ, ਇਹਨਾਂ ਨੂੰ ਰੋਟੀ ਕਿੱਥੋਂ ਦੇਈਏ, ਆਪ ਭੁੱਖੇ ਮਰਨ ਡਹਿ ਆ। ਅੱਲਾਹੁ ਅਕਬਰ। ਮਗਰ ਅਨਸਾਰੇ ਮਦੀਨਾ ਦਾ ਬੇਮਿਸਾਲ ਕਿਰਦਾਰ ਹੈ, ਸਾਡੇ ਵਰਗਾ ਨਹੀਂ। ਅਸੀਂ ਤੇ ਪ੍ਰਾਹੁਣਾ ਘਰ ਆ ਜਾਏ ਨਾ, ਭੈਣ ਮਿਲਣ ਆ ਜਾਏ ਤੇ ਮੱਥੇ ਵੱਟ ਪਾ ਲੈਂਦੇ ਹਾਂ, ਲੈ ਸਣੇ ਬਲ ਹੀ ਆ ਗਈ ਆ, ਹੁਣ ਡੇਰੇ ਪੱਕੇ ਲੱਗ ਗਏ ਨੀ, ਹੁਣ ਇਹਨਾਂ ਪਤਾ ਨੀ ਕਦੋਂ ਜਾਣੇ। ਵੱਲਜ਼ੀਨਾ ਤਬਵਾਉ ਦਾਰ ਵੱਲ ਈਮਾਨ ਮਿਨ ਕਬਲਿਹਿਮ ਯੁਹਿੱਬੂਨਾ ਮਨ ਹਾਜਰਾ ਇਲੈਹਿਮ ਵਲਾ ਯਜਦੂਨਾ ਫੀ ਅਨਫੁਸਿਹਿਮ ਹਰਜਮ। ਅੱਲਾਹ, ਇਹ ਰੱਬ ਦਾ ਕੁਰਾਨ ਕਹਿ ਰਿਹਾ। ਇਹ ਹਰ ਆਉਣ ਵਾਲੇ ਮੁਹਾਜਰ ਨੂੰ ਸੀਨੇ ਲਾਉਣ ਵਾਲੇ, ਉਹਨਾਂ ਨੂੰ ਤਸੱਲੀਆਂ ਦੇਣ ਵਾਲੇ, ਮੇਰੇ ਵੀਰ ਇਹ ਘਰ ਤੇਰਾ, ਬਖਾਨਾ ਨਾ ਸਮਝੀ, ਇਹ ਸ਼ਹਿਰ ਤੇਰਾ, ਇਹ ਮੇਰੀ ਜਾਇਦਾਦ, ਇਹ ਮੇਰੀ ਪ੍ਰਾਪਰਟੀ, ਆਹ ਮੇਰਾ ਕਾਰੋਬਾਰ, ਇਹ ਮੇਰੇ ਬਾਗਾਤ, ਇਹ ਮੇਰੀ ਜ਼ਮੀਨ, ਆਹ ਮੇਰਾ ਰਕਬਾ, ਅੱਧਾ ਤੇਰਾ ਅੱਧਾ ਮੇਰਾ। ਕਿਸੇ ਆਏ ਜਿਹੜੇ ਬੰਦੇ ਨੂੰ ਇੰਨੀ ਕੁ ਤਸੱਲੀ ਚ ਦੇਈਏ ਤੇ ਉਹ ਆਂਦਾ ਖੈਰ ਸਰ ਮੈਨੂੰ ਹੁਣ ਡਰ ਕੋਈ ਨਹੀਂ। ਅੱਲਾਹੁ ਅਕਬਰ। ਇਥੋਂ ਤੱਕ ਹੀ ਸਾਰ ਦੀ ਮਿਸਾਲ ਪੇਸ਼ ਕਰ ਦਿੱਤੀ ਕਿ ਇੱਕ ਬੰਦੇ ਨੇ ਆਖਿਆ, ਤੂੰ ਸੁਣਿਆ ਤੇਰੀ ਬੀਵੀ ਵੀ ਉਹ ਬੁੱਤ ਪ੍ਰਸਤੀ ਨੂੰ ਛੱਡ ਆਇਆ, ਹਾਂ ਜੀ ਦਫ਼ਾ ਕਰੋ ਜੀ ਉਹਦੀ ਬੀਵੀ, ਮੈਂ ਹੀ ਉਹਦੀ ਬੀਵੀ ਨੂੰ ਕੀ ਕਰਨਾ, ਲਾਨਤ ਪਾਓ ਜਿਹੜੀ ਰੱਬ ਦੀ ਨਹੀਂ ਬਣੀ, ਮੇਰੀ ਕੀ ਲੱਗਦੀ ਏ, ਮੁਸਤਫਾ ਦੀ ਨਹੀਂ ਬਣੀ ਉਹ ਮੇਰੀ ਕੀ ਲੱਗਦੀ ਏ, ਕੋਈ ਰਿਸ਼ਤਾ ਨਹੀਂ ਮੇਰਾ, ਲਾਨਤ ਪਾਓ ਉਹਦੀ ਬੀਵੀ ਤੇ। ਅੱਛਾ ਲੈ ਫਿਰ ਮੇਰੀਆਂ ਦੋ ਬੀਵੀਆਂ ਨੇ ਇਹ ਤੇਰੇ ਸਾਹਮਣੇ ਕਰ ਦਿੱਤੀਆਂ ਨੇ, ਵੇਖ ਲੈ ਕਿਹਨੂੰ ਆਉਂਦਾ, ਮੈਂ ਉਹਨੂੰ ਫਰਕ ਕਰ ਦਿੰਦਾ, ਤਲਾਕ ਦੇ ਦਿੰਦਾ, ਮੇਰੇ ਵੀਰਾ ਤੇਰਾ ਵੀ ਘਰ ਵਸ ਪੈ। ਕੁਰਬਾਨੀ ਨਹੀਂ ਬੋਲੋ, ਨਿਰੇ ਬੱਚੇ ਦੇ ਕੇ ਬਣੇ ਤਿੜਕੇ ਲਗੇ ਫਿਰਨੇ ਆ, ਪੈਰ ਚੁੱਕ ਕੇ ਧੌਣ ਆਕੜੀ ਸਰੀਆ ਘੋੜੇ ਕਿੰਨਾ। ਮੈਂ ਜੀ ਅਤਕਾ ਕੁਰਬਾਨੀਆਂ, ਕੁਰਬਾਨੀਆਂ ਦੀ ਤਾਰੀਖ ਪੜ੍ਹਨੀ ਆ, ਮੇਰੇ ਨਬੀ ਦੇ ਸਹਾਬਾ ਤੇ ਮੁਹਾਜਰੀਨ ਦੀ ਤਾਰੀਖ ਪੜ੍ਹ, ਅਨਸਾਰੇ ਮਦੀਨਾ ਦੀ ਤਾਰੀਖ ਪੜ੍ਹ। ਵਲਾ ਯਜਦੂਨ ਫੀ ਅਨਫੁਸਿਹਿਮ ਹਾਜਤਮ ਮਿਮਾ ਊਤੂ। ਫਿਰ ਅੱਲਾ ਉਹਨਾਂ ਦੇ ਅੰਦਰ ਝਾਤੀ ਮਾਰੀ, ਅਨਸਾਰੇ ਮਦੀਨਾ ਦੇ ਅੰਦਰ ਤਹਿ ਤੱਕ ਰੱਬ ਨੇ ਵੇਖਿਆ, ਕੈਮਰਾ ਕੁਰਾਨ ਦਾ ਰੱਖ ਕੇ ਅੰਦਰ ਦੀ ਰਿਪੋਰਟ ਅਲਟਰਾਸਾਊਂਡ ਦਿਲ ਦਾ ਕਰਕੇ ਅੱਲਾ ਸਾਰੀ ਰਿਪੋਰਟ ਕੁਰਾਨ ਦੇ ਜ਼ਰੀਏ ਦਿੱਤੀ। ਔਰ ਕੀ ਆਖਿਆ ਕਿ ਕਿਸੇ ਮੁਹਾਜਰ ਦੀ ਕੋਈ ਵੀ ਮਦਦ ਕੀਤੀ ਜਾਏ, ਕਿਸੇ ਮੁਹਾਜਰ ਨੂੰ ਕੁਝ ਵੀ ਦਿੱਤਾ ਜਾਏ ਤੇ ਇਹ ਅਨਸਾਰੀ ਇੰਜਦੇ ਨੇ, ਇਹਨਾਂ ਦੇ ਦਿਲਾਂ ਵਿੱਚ ਵੀ ਕੋਈ ਵਹਿਮ ਨਹੀਂ ਗੁਜ਼ਰਦਾ ਵੀ ਇਹਨੂੰ ਕਿਉਂ ਮਿਲੀ। ਇਹ ਅੱਲਾ ਦਿਲਾਂ ਦੇ ਜਜ਼ਬਾਤ ਦਾ ਅਲਟਰਾਸਾਊਂਡ ਕੀਤਾ ਹੈ, ਇਹ ਅੰਦਰ ਦੀ ਰਿਪੋਰਟ ਹੈ ਤੇ ਰਿਪੋਰਟ ਦੇਣ ਵਾਲਾ ਕਾਇਨਾਤ ਦਾ ਖਾਲਿਕ ਉਹ ਮਾਲਿਕ। ਫਰਮਾਇਆ ਵਯੋ ਸਿਰੂਨ ਅਲਾ ਅਨਫੁਸਿਹਿਮ ਵਲੋ ਕਾਨ ਬਿਹਿਮ ਖਸਾਸਾ। ਆਪ ਭਾਵੇਂ ਕਿੱਡੇ ਹਾਜਤਮੰਦ ਜ਼ਰੂਰਤਮੰਦ ਹੋਣ,
ਪਰ ਇਹ ਆਂਦੇ ਨੇ ਮੇਰੀ ਖੈਰ ਏ ਮੇਰੇ ਮੁਹਾਜਰ ਭਰਾ ਦੀ ਮਦਦ ਹੋਣੀ ਚਾਹੀਦੀ ਏ ਆ ਸ਼ੈ ਮੈਂ ਉਹਨੂੰ ਦੇ ਦਿਆਂ ਮੈਂ ਉਂਝੀ ਗੁਜ਼ਾਰਾ ਕਰ ਲਾਂਗਾ ਚਲੋ ਅਸੀਂ ਦੋ ਤਰੇ ਵਾਰੀ ਗੋਸ਼ਤ ਨਹੀਂ ਖਾਵਾਂਗੇ ਇਹ ਘਾਂਡੀ ਸਹੀ ਮੇਰੇ ਗਰੀਬ ਰਿਸ਼ਤੇਦਾਰ ਦੇ ਘਰ ਤੇ ਬੋਟੀ ਵੀ ਨਹੀਂ ਉਹਦੇ ਤੇ ਬੱਚੇ ਵੀ ਤਰਸਦੇ ਪਏ ਨੇ ਉਹ ਮੁੰਡਿਆ ਆ ਇੱਕ ਲੱਤ ਫੜ ਲੈ ਗੋਸ਼ਤ ਦੀ ਬੱਕਰੇ ਦੀ ਉਧਰ ਦੇ ਆ ਅੱਬਾ ਉਹ ਤੇ ਸਾਡੇ ਨਾਲ ਲੜੇ ਨੇ ਅਗਲੇ ਦਿਨ ਵੀ ਉਹਨਾਂ ਸਾਨੂੰ ਗਾਲਾਂ ਕੱਢੀਆਂ ਨੇ ਨੇਕ ਬਾਪ ਕੀ ਕਹਿੰਦਾ ਪੁੱਤਰਾ ਇਹਨਾਂ ਗੱਲਾਂ ਨੂੰ ਨਾ ਸੋਚ ਇਹਨਾਂ ਨੂੰ ਨਾ ਵੇਖ ਇਹ ਨਾ ਵੇਖ ਉਹ ਕੀ ਕਰਦੇ ਨੇ ਉਹਨੂੰ ਵੇਖ ਜਿਹੜਾ ਹੁਕਮ ਦਿੰਦਾ ਪਿਆ ਅੱਲਾਹੁ ਅਕਬਰ ਜਾ ਉਹਨੂੰ ਦੇਖ ਕੇ ਆ ਗੋਸ਼ ਵਲਾ ਯਜਿਦੂਨ ਫੀ ਅਨਫੁਸਿਹਿਮ ਆਪਣੇ ਦਿਲਾਂ ਵਿੱਚ ਉਹਨਾਂ ਦੇ ਖਿਆਲ ਵੀ ਇਹਦੀ ਨਹੀਂ ਆਉਂਦਾ ਕਿ ਸਾਨੂੰ ਵੀ ਘਰ ਲੋੜ ਸੀ ਅਸੀਂ ਹੁਣ ਇਹਨਾਂ ਨੂੰ ਕੀ ਕਰੀਏ ਅਸੀਂ ਨਹੀਂ ਖਾਣਾ ਸਾਡੇ ਬੱਚੇ ਨਹੀਂ ਇਹਨਾਂ ਨੂੰ ਹੁਣ ਅਰਸ਼ ਦੇਈ ਆ ਵੀ ਇਹਨਾਂ ਨੂੰ ਦੇਈ ਆ ਅਸੂਰ ਹਸ਼ਰ ਕੱਢ ਕੇ ਨਾ ਅੱਜ ਇਸ ਸੂਰਤ ਦਾ ਤਰਜਮਾ ਪੜ੍ਹਨਾ ਜਿਹਾ ਮੈਂ ਦੋ ਤਰ੍ਹਾਂ ਆਇਤਾਂ ਜਿਹੜੀਆਂ ਪੇਸ਼ ਕਰ ਰਿਹਾ ਵਲਾ ਯਜਦੂਨ ਫੀ ਅਨਫੁਸਿਹਿਮ ਹਾਜਤਾ ਮਿਮਾ ਊਤੂ ਵਯੂਸਿਰੂਨਾ ਅਲਾ ਅਨਫੁਸਿਹਿਮ ਵਲਉ ਕਾਨਾ ਬਿਹਿਮ ਖਸਾਸਾ ਉਲਾਇਕਾ ਅੱਲਾ ਹੁਣ ਡਿਗਰੀ ਦੇਣ ਲੱਗਾ ਜੀ ਅੱਲਾ ਸੰਦ ਕੱਟ ਕੇ ਦੇਣ ਲੱਗਾ ਡਿਪਲੋਮਾ ਅਤਾ ਕਰਨ ਲੱਗਾ ਸੁਬਹਾਨ ਅੱਲਾ ਸਦਕੇ ਜਮਾ ਰੱਬਾ ਤੇਰੇ ਕੁਰਾਨ ਤੋਂ ਤੂੰ ਤੇ ਕੋਈ ਗੱਲ ਛਪਾਈ ਨਹੀਂ ਉਹਨਾਂ ਮੁਹਾਜਰਾਂ ਨੂੰ ਅੱਲਾ ਡਿਪਲੋਮਾ ਦਿੱਤਾ ਉਲਾਇਕਾ ਹੁਮ ਸਾਦਿਕੂਨ ਇਹ ਸੱਚੇ ਲੋਕ ਜੇ ਮੁਹਾਜਰ ਬੋਲੋ ਵੀ ਮੁਹਾਜਰ ਜਿਹੜੇ ਮੱਕਿਓਂ ਹਿਜਰਤ ਕਰਕੇ ਉੱਜੜ ਕੇ ਆਏ ਮਦੀਨੇ ਦੇ ਅੰਦਰ ਕੋਈ ਹਮਸ਼ੇ ਗਿਆ ਕੋਈ ਮਦੀਨੇ ਗਿਆ ਅੱਲਾ ਕਹਿੰਦਾ ਏ ਸੱਚੇ ਨੇ ਅੱਲਾ ਕਹਿੰਦਾ ਏ ਸੱਚੇ ਨੇ ਆਹ ਸਾਰੇ ਮਦੀਨਾ ਨੂੰ ਵੀ ਡਿਗਰੀ ਮਿਲਣ ਲੱਗੀ ਏ ਪਤਾ ਨਹੀਂ ਇਹਨਾਂ ਦਾ ਕਿਹੜਾ ਅੱਲਾ ਡਿਪਲੋਮਾ ਕੱਟ ਕੇ ਦਿੰਦਾ ਹੈ ਅੱਲਾ ਫਰਮਾਉਂਦਾ ਮੈਂ ਇਹਨਾਂ ਦੀਆਂ ਕੁਰਬਾਨੀਆਂ ਵੀ ਵੇਖੀਆਂ ਇਹਨਾਂ ਦਾ ਜਜ਼ਬਾ ਜੂਦੋ ਸਖਾ ਵੀ ਦੇਖਿਆ ਏ ਇਹਨਾਂ ਦੀ ਮੁਰੱਬਤ ਵੀ ਦੇਖੀ ਏ ਖੁਵਤ ਵੀ ਦੇਖੀ ਮੁਹੱਬਤ ਵੀ ਦੇਖੀ ਸ਼ਫਕਤ ਵੀ ਦੇਖੀ ਰਾਫਤ ਵੀ ਦੇਖੀ ਤੇ ਮੈਂ ਇਹਨਾਂ ਨੂੰ ਹੁਣ ਸੰਦ ਕੱਟ ਕੇ ਦੇਣ ਲੱਗਾ ਕਿਆਮਤ ਤੱਕ ਇਹਨਾਂ ਕੋਲੋਂ ਇਹ ਸੰਦ ਵਾਪਸ ਲੈ ਸਕਦਾ ਹੀ ਕੋਈ ਨਹੀਂ ਉਲਾਇਕਾ ਹੁਮੁਲ ਮੁਫਲਿਹੂਨ ਅੱਲਾਹੁ ਅਕਬਰ ਬਾਜ਼ੀ ਜਿੱਤ ਕੇ ਲੈ ਗਿਆ ਕਿਸਮਤਾਂ ਵਾਲੇ ਉਹ ਏਡੇ ਬਿਹਤਰੀਨ ਡਿਪਲੋਮੇ ਸਾਡੇ ਕੋਲ ਸਰਟੀਫਿਕੇਟ ਵੀ ਕੋਈ ਨਹੀਂ ਦਲੀਲ ਵੀ ਕੋਈ ਨਹੀਂ ਬੁਰਹਾਨ ਵੀ ਕੋਈ ਨਹੀਂ ਐਵੇਂ ਤਿੜੇ ਫਿਰਨੇ ਆ ਪਤਾ ਨਹੀਂ ਅਸੀਂ ਕੀ ਆ ਸਾਡੇ ਜੇ ਆਖਾਂ ਇਹ ਵੀ ਗੱਲ ਹੈ ਨਾ ਨਮਾਜ਼ੀ ਨਮਾਜ਼ ਤੇ ਫਖਰ ਕਰਦਾ ਗੁਰੂਰ ਕਰਦਾ ਹਾਜੀ ਹੱਜ ਕਰਕੇ ਗੁਰੂਰ ਕਰਦਾ ਹੈ ਸਖੀ ਸਖਾਵਤਾਂ ਸਦਕੇ ਖੈਰਾਤ ਦੇ ਕੇ ਤੇ ਗੁਰੂਰ ਕਰਦਾ ਹੈ ਤਹੱਜਦ ਗੁਜ਼ਾਰ ਨਫਲ ਪੜਨ ਵਾਲਾ ਰਾਤੀ ਉੱਠਣ ਵਾਲਾ ਸਾਰਾ ਦਿਨ ਲੋਕਾਂ ਨੂੰ ਦੱਸਦਾ ਹੈ ਮੈਂ ਜੀ ਮੈਂ ਰਾਤੀ ਨਾ ਬੜਾ ਜਾ ਗਿਆ ਮੈਂ ਸਾਰੀ ਰਾਤ ਨਫਲ ਪੜਦਾ ਰਹਿੰਦਾ ਇਹ ਰਿਆਕਾਰੀਆਂ ਪਿਆ ਕਰਨਾ ਜਿਹਦੇ ਵਾਸਤੇ ਪੜ੍ਹਨਾ ਉਹਨੂੰ ਪਤਾ ਹੈ ਨਾ ਵੀ ਦੱਸੇ ਤੇ ਉਹਨੂੰ ਪਤਾ ਹੈ ਅੱਲਾਹੁ ਅਕਬਰ ਅੱਲਾ ਕਹਿੰਦਾ ਲੋਕਾਂ ਦੇ ਜ਼ਿਕਰ ਨਾ ਕਰਿਆ ਕਰ ਤੂੰ ਲੋਕਾਂ ਦੇ ਜ਼ਿਕਰ ਨਾ ਕਰੀ ਮੈਂ ਕੁਰਾਨ ਚ ਆਪੇ ਤੇਰਾ ਜ਼ਿਕਰ ਕਰ ਲਵਾਂਗਾ ਮੈਂ ਉਹਨਾਂ ਕੁਦਸੀਆਂ ਦੇ ਅੰਦਰ ਉਸ ਪਾਕ ਮਜਲਿਸ ਦੇ ਅੰਦਰ ਯਾਨੀ ਫਰਿਸ਼ਤਿਆਂ ਦੇ ਅੰਦਰ ਤੇਰਾ ਨਾਂ ਲੈ ਕੇ ਸੱਤਾਂ ਅਸਮਾਨਾਂ ਤੋਂ ਉੱਤੇ ਤੇਰਾ ਨਾਂ ਲੈ ਕੇ ਤੇਰੇ ਅੱਬੇ ਦਾ ਨਾਂ ਲੈ ਕੇ ਫਲਾਣਾ ਦਾ ਫਲਾਣਾ ਪੁੱਤਰ ਐਸ ਨਾਮ ਵਾਲਾ ਉਹ ਮੇਰਾ ਬੜਾ ਨੇਕ ਬੰਦਾ ਏ ਸਵਾਦ ਹੈ ਕੀ ਆਂਦੇ ਮਜ਼ਾ ਆਇਆ ਨਾ ਅੱਲਾਹੁ ਅਕਬਰ ਅੱਲਾ ਕਹਿੰਦਾ ਤੂੰ ਆਪਣੀਆਂ ਨੇਕੀਆਂ ਨਾ ਦੱਸਿਆ ਕਰ ਜਦੋਂ ਮੇਰੇ ਵਾਸਤੇ ਕਰਨਾ ਤੇ ਮੈਨੂੰ ਦੱਸਣ ਦੀ ਲੋੜ ਹੀ ਕੋਈ ਨਹੀਂ ਮੈਂ ਤੇ ਜ਼ਾਹਿਰ ਨੂੰ ਵੀ ਜਾਣਨਾ ਮੈਂ ਤੇ ਬਾਤਨ ਨੂੰ ਵੀ ਜਾਣਨਾ ਇਸ ਵਾਸਤੇ
ਜ਼ਿਕਰ ਨਾ ਕਰਿਆ ਕਰ, ਮੇਰੀ ਰਜ਼ਾ ਨੂੰ ਸਾਹਮਣੇ ਰੱਖਿਆ ਕਰ, ਵਿਖਾਲੇ ਵਾਲੀਆਂ ਗੱਲਾਂ ਨਾ ਕਰਿਆ ਕਰ, ਰਿਆਕਾਰੀ ਵਾਲੀਆਂ ਹਰਕਤਾਂ ਨਾ ਕਰਿਆ ਕਰ, ਨਮੋਦੋ ਨਮਾਇਸ਼ ਵਾਲਾ ਵਿਖਾਲੇ ਵਾਲਾ ਰਵੱਈਆ ਅਖਤਿਆਰ ਨਾ ਕਰਿਆ ਕਰ। ਕਿਉਂ ਦੱਸਣਾ ਏ, ਜਦੋਂ ਕੀਤੀਆਂ ਮੇਰੇ ਵਾਸਤੇ ਨੇ ਇਹਨਾਂ ਨੇਕੀਆਂ ਤੇਰੀਆਂ ਨੂੰ ਮੈਂ ਜਾਣਨਾ ਵਾਂ, ਤੇ ਅਜਰ ਵੀ ਮੈਂ ਹੀ ਦੇਣਾ ਏ। ਕਿਆਮਤ ਦਾ ਦਿਨ ਆ ਲਵੇ, ਮੈਂ ਆਪੇ ਤੈਨੂੰ ਇਹਦਾ ਅਜਰ ਅਤਾ ਕਰ ਦਿਆਂਗਾ, ਆਪੇ ਸਾਰੇ ਜਹਾਨ ਨੂੰ ਪਤਾ ਲੱਗ ਜਾਏਗਾ ਫਲਾਣਾ ਪਾਸ ਹੋ ਗਿਆ ਏ, ਇਹਨੂੰ ਸੱਜੇ ਹੱਥ ਵਿੱਚ ਅਮਲਨਾਮਾ ਮਿਲਿਆ ਏ, ਇਹਨੂੰ ਸਾਰੇ ਜਹਾਨ ਦੇ ਲੋਕੀ ਮੁਬਾਰਕਾਂ ਵੀ ਦਿੰਦੇ ਨੇ। ਵਯਨ ਕਲੇ ਬੋਇਲਾ ਅਹਲੀ ਮਜ਼ਰੂਰਾ, ਆਪਣੇ ਘਰ ਵਿੱਚ ਟੱਬਰ ਦੇ ਜੀਆਂ ਵਿੱਚ ਵਾਪਸ ਆ ਕੇ ਲੱਭੇਗਾ ਮੇਰਾ ਪੁੱਤਰ ਕਿੱਥੇ, ਮੇਰੀ ਬੀਵੀ ਕਿੱਥੇ, ਮੇਰੇ ਮੇਰੀਆਂ ਧੀਆਂ ਕਿੱਥੇ, ਮੇਰੀਆਂ ਭੈਣਾਂ ਕਿੱਥੇ। ਮੈਂ ਉਹਨਾਂ ਨੂੰ ਇੱਕ ਗੱਲ ਦੱਸਣੀ ਹੈ, ਪਤਾ ਨਹੀਂ ਅੱਬਾ ਨਹੀਂ ਪਹਿਲਾਂ ਬੋਲਾ, ਹਸ਼ਰ ਦੇ ਮੈਦਾਨ ਦੇ ਅੰਦਰ ਸਾਰੀ ਦੁਨੀਆ, ਮੇਰੀ ਬੇਬੇ ਨਹੀਂ ਪੀ ਲੱਭਦੀ, ਮੇਰੀ ਅੰਮੀ ਨਹੀਂ ਪੀ ਲੱਭਦੀ, ਉਹ ਕੀ ਆਖਣਾ ਹੀ। ਅਖੇ ਮੈਂ ਉਹਨੂੰ ਇੱਕੋ ਗੱਲ ਦੱਸਣੀ ਹੈ, ਖਬਰ ਬੜੀ ਪਿਆਰੀ ਹੈ, ਖੁਸ਼ਖਬਰੀ ਸੁਣਾਉਣੀ ਹੈ ਕਿ ਅੱਜ ਮੈਂ ਕਾਮਯਾਬ ਹੋ ਗਿਆ। ਵਯਨ ਕਾਲੇ ਬੋ, ਵਯਨ ਕਾਲੇ ਬੋ ਇਲਾ ਅਹਲੀ ਮਸਰੂਰਾ, ਅੱਲਾ ਦੀ ਰਜ਼ਾ ਨੂੰ ਸਾਹਮਣੇ ਰੱਖਿਆ ਕਰੋ, ਰੱਬਾ ਨੇ ਕੀ ਕੀਤੀ ਹੈ ਤੇ ਤੇਰੇ ਵਾਸਤੇ ਕੀਤੀ ਹੈ, ਮੈਂ ਕਿਸੇ ਹੋਰ ਅੱਗੇ ਜ਼ਿਕਰ ਕਰਨਾ ਹੀ ਨਹੀਂ। ਅੱਲਾ ਆਂਦਾ ਤੂੰ ਨਹੀਂ ਜ਼ਿਕਰ ਕਰੇਗਾ ਤੇ ਮੈਂ ਤੇ ਤੇਰਾ ਜ਼ਿਕਰ ਜ਼ਰੂਰ ਕਰਾਂਗਾ, ਮੈਂ ਆਪਣੇ ਫਰਿਸ਼ਤਿਆਂ ਵਿੱਚ ਬਹਿ ਕੇ ਤੇਰਾ ਨਾਂ ਲੈ ਕੇ ਦੱਸਾਂਗਾ, ਆਹ ਮੇਰਾ ਬੰਦਾ ਬੜਾ ਸਖੀ ਏ, ਆਹ ਮੇਰਾ ਬੰਦਾ ਬੜਾ ਆਬਦ ਏ, ਆਹ ਮੇਰਾ ਬੰਦਾ ਬੜਾ ਮੁਜਾਹਿਦ ਏ, ਆਹ ਮੇਰਾ ਬੰਦਾ ਕਾਇਮ ਲੈਲ ਏ, ਆਹ ਮੇਰਾ ਬੰਦਾ ਸਾਇਮ ਨਹਾਰ ਏ, ਆਹ ਮੇਰਾ ਬੰਦਾ ਜਿਹਨੂੰ ਮੇਰੇ ਨਾਲ ਬੜਾ ਹੀ ਪਿਆਰ ਏ। ਅੱਲਾਹੁ ਅਕਬਰ, ਅੱਲਾਹ ਕੋਲੋਂ ਜੇ ਡਿਗਰੀਆਂ ਲੈਣੀਆਂ ਨੇ ਤੇ ਬੰਦਿਆਂ ਅੱਗੇ ਨੇਕੀ ਦਾ ਜ਼ਿਕਰ ਨਹੀਂ ਕਰਨਾ, ਤੇ ਉਹਨਾਂ ਨਾਲ ਵੀ ਉਸਨੇ ਸਲੂਕ ਕਰਨਾ ਜਿਹੜੇ ਤੇਰੇ ਨਾਲ ਚੰਗਾ ਸਲੂਕ ਨਹੀਂ ਕਰਨਾ, ਤੇ ਵਿਖਾਲਾ ਨਹੀਂ ਕਰਨਾ, ਰਿਆਕਾਰੀ ਨਹੀਂ ਕਰਨੀ। ਜਦੋਂ ਜਾਣਦਾ ਸਾਡੇ ਸਾਰੇ ਅਮਾਲ ਨੂੰ, ਅਫਾਲ ਨੂੰ, ਕਿਰਦਾਰ ਨੂੰ, ਗੁਫਤਾਰ ਨੂੰ, ਰਫਤਾਰ ਨੂੰ, ਜ਼ਾਹਿਰ ਨੂੰ, ਬਾਤਿਨ ਨੂੰ, ਸਿਰਵੀ ਔਰ ਜਾਹਰੀ ਸਾਡੇ ਅਮਾਲ ਤੋਂ ਵਾਕਿਫ ਹੈ, ਸਾਨੂੰ ਬੰਦਿਆਂ ਕੇ ਜ਼ਿਕਰ ਕਰਨ ਦੀ ਲੋੜ ਨਹੀਂ। ਅੱਲਾਹ ਅਕਬਰ, ਇੱਕ ਬੜਾ ਅਮੀਰ ਬੰਦਾ, ਦੌਲਤਮੰਦ ਸਾਹਿਬ ਸਰਬਤ, ਈਦ ਵਾਲਾ ਦਿਹਾੜਾ ਏ, ਉਹਨੇ ਬੜੇ ਜਾਨਵਰ ਜ਼ਬਾਹ ਕੀਤੇ ਤੇ ਬੜਾ ਆਕੜ ਕੇ ਖਲੋਤਾ ਖੁਸ਼ ਹੋ ਕੇ, ਅੱਜ ਲੋਕੀ ਵੇਹਦੇ ਪਏ ਨੇ ਚੌਧਰੀ ਸਾਹਿਬ ਸੇਠ ਸਾਹਿਬ ਨੇ ਜੀ ਅੱਜ ਕਮਾਲ ਕਰ ਦਿੱਤੀ ਏ, ਇੰਨੀਆਂ ਕੁਰਬਾਨੀਆਂ ਦਿੱਤੀਆਂ, ਕੋਈ ਮੇਰੇ ਵਰਗਾ ਹਮਾਦੜ ਮਸਕੀਨ ਤੇ ਗਰੀਬ ਵੀ ਖੜਾ ਵੇਖ ਰਿਹਾ ਸੀ, ਜਿਹਨੂੰ ਤੌਫੀਕ ਨਹੀਂ ਸੀ ਕੁਰਬਾਨੀ ਖਰੀਦਣ ਦੀ, ਉਹ ਕੋਲੋਂ ਵੇਖ ਕੇ ਹਸਰਤ ਨਾਲ ਐਵੇਂ ਉਹਦੇ ਮੂੰਹੋਂ ਗੱਲ ਨਿਕਲ ਗਈ, ਯਾ ਅੱਲਾਹ ਜੇ ਮੈਨੂੰ ਵੀ ਤੌਫੀਕ ਦਿੰਦੇ ਹੋ ਮੈਂ ਵੀ ਤੇਰੇ ਰਾਹ ਵਿੱਚ ਕੁਰਬਾਨੀ ਦਾ ਜਾਨਵਰ ਖਰੀਦ ਕੇ ਜ਼ਬਾਹ ਕਰਦਾ। ਇਹ ਗੱਲ ਉਹਨੇ ਤੇ ਬੇਅਖਤਿਆਰੀ ਲਾਸ਼ੌਰੀ ਤੌਰ ਤੇ ਕੀਤੀ, ਉਹਦੇ ਮੂੰਹੋਂ ਨਿਕਲ ਗਈ, ਅਮੀਰ ਨੇ ਸੁਣ ਲਈ, ਉਹਨੇ ਉਹਦੀ ਗਰੀਬੀ ਦਾ ਮਜ਼ਾਕ ਉਡਾਇਆ, ਉਹਨੇ ਕਿਹਾ ਤੂੰ ਆ ਚਾਦਰ ਹੀ ਦੇ ਦੇ ਜਿਹੜੀ ਮੋਢੇ ਤੇ ਧਰੀ ਆ। ਉਹਨੇ ਉਸ ਵੇਲੇ ਲਾ ਕਿਹਾ ਜੇ ਮੇਰਾ ਰੱਬ ਇਸ ਚਾਦਰ ਨਾਲ ਰਾਜ਼ੀ ਹੁੰਦਾ ਤੇ ਮੈਨੂੰ ਹੋਰ ਕੀ ਚਾਹੀਦਾ। ਆ ਲੈ ਇਹ ਰੱਬ ਸੋਹਣੇ ਤੋਂ ਚਾਦਰ ਹੀ ਨੀ, ਮੇਰਾ ਤਾਂ ਸਭ ਕੁਛ ਕੁਰਬਾਨ ਹੈ। ਉਹਨੇ ਹੋਰ ਮਜ਼ਾਕ ਉਡਾਇਆ, ਸੋਟੀ ਦੇ ਉੱਤੇ ਚਾਦਰ ਟੰਗ ਕੇ ਇੱਕ ਪਾਸਿਓਂ ਅੱਗ ਲਾ ਦਿੱਤੀ ਤੇ ਹਵਾ ਦੇ ਵਿੱਚ ਉਛਾਲ ਕੇ ਕਹਿੰਦਾ ਲੋਕੋ ਕੁਰਬਾਨੀ ਸੇਕ ਲਓ, ਲੋਕੋ ਕੁਰਬਾਨੀ ਸੇਕ ਲਓ, ਅੱਲਾ ਨੂੰ ਉਹਦੀ ਅਦਾ ਪਸੰਦ ਨਹੀਂ ਆਈ, ਮੇਰਾ ਰੱਬ ਉਹਦੇ ਤੇ ਨਾਰਾਜ਼ ਹੋ ਗਿਆ। ਰਾਤ ਨੂੰ ਸੁੱਤਾ ਏ, ਅੱਲਾ ਖਾਬ ਦੇ ਅੰਦਰ ਫਰਮਾਇਆ ਬੜੇ ਜਾਨਵਰ ਜ਼ਬਾਹ ਕੀਤੇ ਨੀ, ਮੋਟੇ ਤਾਜ਼ੇ ਬੱਚੇ ਤੇ ਊਂਟ ਲੈ ਕੇ, ਬੱਕਰੇ ਤੇ ਛਤਰੇ ਲੈ ਕੇ, ਪਰ ਸੁਣ ਲੈ ਜੇ ਮੈਂ ਕਬੂਲ ਹੀ ਨਾ ਕਰਾਂ ਤੇ ਮੁੱਲ ਕੀ ਪੈਣਾ ਏ, ਜਾ ਮੇਰੀ ਤਰਫੋਂ ਐਲਾਨ ਨੇ ਤੇਰੀ ਕੋਈ ਕੁਰਬਾਨੀ ਕਬੂਲ ਨਹੀਂ। ਉਸ ਗਰੀਬ ਬੰਦੇ ਦੀ ਚਾਦਰ ਕਬੂਲ ਏ, ਕਿਉਂ ਉਹਦੇ ਵਿੱਚ ਇਖਲਾਸ ਹੈ, ਲਿਲਾਹੀਅਤ ਹੈ, ਉਹ ਮੇਰੀ ਰਜ਼ਾ ਦਾ
ਦਾ ਮੁਤਲਾਸ਼ੀ ਹੈ। ਇਸ ਵਾਸਤੇ ਅੱਲਾ ਰੰਗਾਂ ਨੂੰ ਨਹੀਂ ਵੇਂਦਾ, ਨਸਲਾਂ ਨੂੰ ਨਹੀਂ ਵੇਂਦਾ, ਖਾਨਦਾਨਾਂ ਨਹੀਂ ਵੇਂਦਾ, ਬਰਾਦਰੀਆਂ ਨੂੰ ਨਹੀਂ ਵੇਂਦਾ। ਆਹ ਉੱਚਾ ਨੱਕ, ਮੋਟੀਆਂ ਅੱਖਾਂ, ਚਿੱਟਾ ਰੰਗ, ਪਤਲੇ ਹੋਂਠ, ਬੜੀ ਸੋਹਣੀ ਸ਼ਕਲ ਏ, ਪਰ ਅੱਲਾ ਆਂਦਾ ਇਹ ਬਣਾਈ ਤੇ ਮੈਂ ਹੀ ਹਾਂ ਨਾ, ਮੈਂ ਹੀ ਬਣਾਈ ਹੈ ਨਾ। ਮੈਂ ਇਹ ਤੇਰੇ ਸੋਹਣੇ ਨੱਕ ਨੂੰ ਨਹੀਂ ਵੇਂਦਾ, ਮੈਨੂੰ ਉੱਥੀ ਨਾ ਨੱਕ ਵਾਲਾ ਤੇਰੇ ਨਾਲ ਅਲੱਗ ਦਰਜੇ ਬਿਹਤਰ ਏ, ਜਿਹੜਾ ਮੇਰੇ ਤੋਂ ਡਰਦਾ ਏ। ਉਸ ਭੱਦੀ ਜੀ ਸ਼ਕਲ ਵਾਲਾ, ਉਹ ਕਾਲੇ ਰੰਗ ਵਾਲਾ, ਉਹ ਕੌਣ ਏ? ਅੱਲਾ। ਉਹ ਜਿਹੜਾ ਵੀ ਏ, ਜਿਹੜੇ ਖਾਨਦਾਨ ਨਾਲ ਤਾਲਕ ਰੱਖਦਾ ਹੈ, ਅਗਰ ਉਹਦੇ ਦਿਲ ਦੇ ਅੰਦਰ ਮੇਰੀ ਮੁਹੱਬਤ ਹੈ, ਮੈਨੂੰ ਉਹ ਕੋਝਾ ਜਿਹੜਾ ਤੇਰੇ ਦੇ ਸੋਹਣੇ ਨਾਲੋਂ ਮੈਨੂੰ ਲੱਖ ਦਰਜੇ ਪਿਆਰਾ। ਲਾ ਜਨਾਲ ਅੱਲਾਹ ਲਹੂ ਮੁਹਾ, ਨਹੀਂ ਜਨਾਲ ਅੱਲਾਹ ਲਹੂ ਮੁਹਾ ਵਲਾ ਦਿਮਾਹੁਹਾ ਵਲਾ ਕੀ ਜਨਾਲ ਹੁ ਤਕਵਾ। ਮੇਰੇ ਨਬੀ ਸੱਲਮ ਨੇ ਫਰਮਾਇਆ, ਮੇਰੇ ਪੀਰ ਸੋਹਣੇ ਨੇ ਫਰਮਾਇਆ, ਮੇਰੇ ਮੁਰਸ਼ਦ ਕਾਮਿਲ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਇਨ ਅੱਲਾਹ ਲਾ ਯਨਜ਼ੁਰੁ ਇਲਾ ਅਜਸਾਦਿਕੁਮ ਵਲਾ ਇਲਾ ਸੁਵਰਿਕੁਮ ਵਲਾ ਇਲਾ ਅਮਵਾਲਿਕੁਮ। ਉਹ ਲੋਗੋ, ਅੱਲਾਹ ਤੁਹਾਡੇ ਹੱਟੇ ਕੱਟੇ, ਬੜੀਆਂ ਚੌੜੀਆਂ ਬਾਡੀਆਂ, ਬੜੇ ਮੋਟੇ ਡੌਲੇ, ਕਦ ਕਾਟ, ਕਦੋ ਕਾਮਤ, ਹੁਸਨੋ ਜਵਾਲ, ਰਾਨਾਈਆਂ, ਜ਼ੇਬਾਈਆਂ, ਚਿੱਟਾ ਰੰਗ ਅੱਲਾਹ ਦਾ ਨਹੀਂ। ਮੇਰੇ ਨਬੀ ਸੋਹਣੇ ਫਰਮਾਇਆ, ਦਾ ਰੰਗ ਨਹੀਂ ਵੇਂਦਾ। ਲਾ ਯਨਜ਼ੁਰੁ ਇਲਾ ਅਜਸਾਦਿਕੁਮ ਵਲਾ ਇਲਾ ਸੁਵਰਿਕੁਮ, ਨਾ ਅੱਲਾਹ ਤੁਹਾਡੇ ਮਾਲੋ ਮਨਾਲ ਵੇਖਦਾ, ਨਾ ਤੁਹਾਡੇ ਜਿਸਮ ਵੇਖਦਾ, ਨਾ ਤੁਹਾਡੀਆਂ ਸ਼ਕਲਾਂ ਵੇਖਦਾ। ਅੱਲਾਹ ਫਿਰ ਤੂੰ ਕੀ ਵੇਂਦਾ? ਵਲਾ ਕੀ ਯਨਜ਼ੁਰ ਇਲਾ ਕੁਲੂਬਿਕੁਮ, ਅੱਲਾ ਤੁਹਾਡੇ ਦਿਲਾਂ ਨੂੰ ਵੇਂਦਾ। ਇਸ ਦਿਲ ਵਿੱਚ ਵੀ ਕੋਈ ਮੇਰਾ ਥਾਂ ਟਿਕਾਣਾ ਹੈ ਕਿ ਨਹੀਂ? ਐਵੇਂ ਬੰਬੀਆਂ ਮਾਰਦਾ ਫਿਰਦਾ ਹੈ ਅੱਲਾ, ਦਿਲਾਂ ਤੱਕ ਝਾਤੀ ਮਾਰਦਾ ਨਾ, ਦਿਲਾਂ ਦੇ ਹਾਲਾਤ ਵੇਂਦਾ ਨਾ। ਖਲੀਲ ਦੇ ਦਿਲ ਨੂੰ ਅੱਲਾ ਵੇਖਿਆ, ਪੱਟੀ ਖੁੱਲਣ ਤੋਂ ਪਹਿਲਾਂ ਨਹੀਂ ਪਤਾ ਲੱਗਾ। ਇਹਦੇ ਪੱਟੀ ਲਾਈ ਤੇ ਪਤਾ ਲੱਗਾ, ਓਹੋ ਇਸਮਾਇਲ ਤੇ ਫਿਰ ਜ਼ਬਾਨ ਨਹੀਂ ਹੋਇਆ। ਕੋਈ ਗੱਲ ਹੈ ਵੇ, ਕੋਈ ਰੱਬ ਦੀ ਨਾਰਾਜ਼, ਕੋਈ ਰੱਬ ਦੀ ਨਾਰਾਜ਼ਗੀ ਦਾ ਸਬਬ ਹੈ, ਕੋਈ ਮੇਰੇ ਕੋਲੋਂ ਕੁਤਾਹੀ ਹੋਈ ਹੈ, ਤਾਂ ਹੀ ਤੇ ਅੱਲਾ ਨੇ ਇਸਮਾਇਲ ਦੀ ਕੁਰਬਾਨੀ ਕਬੂਲ ਨਹੀਂ ਕੀਤੀ। ਅੱਲਾ ਨੇ ਕਿਹਾ, ਨਾ ਸੋਹਣਿਆ ਮੇਰੇ ਖਲੀਲਾ, ਨਾ ਦਈ ਨਾ ਹੋਈਆ ਇਬਰਾਹੀਮ ਕਦ ਸਦਕਤਰ ਰੁਕਿਆ ਇੰਨਾ ਕਲਾਲਿਕ ਨਜ਼ਿਲ ਮੁਹਸਿਨੀਨ। ਅੱਲਾ ਨੂੰ ਰਾਜ਼ੀ ਕਰਨ ਦਾ ਹੱਕ ਅਦਾ ਕੀਤਾ ਹੈ ਕਿ ਨਹੀਂ? ਕਿਉਂ ਬਈ, ਉਹ ਛਤਰੇ ਕਰਨ ਵਾਲੇ ਹੋ, ਕਿਸੇ ਨੂੰ ਇੱਕ ਪੋਟੀ ਨਾ ਦੇਣ ਵਾਲੇ ਹੋ, ਹੈ ਨਾ, ਜੁਮੇ ਪੜਨ ਵਾਲੇ ਹੋ, ਕਿਸੇ ਨੂੰ ਗਰੀਬ ਨੂੰ ਪੁੱਛੀ ਨਹੀਂ, ਤੇਰੇ ਘਰ ਗੋਜ ਤਾਂ ਹੈ, ਸਾਰਾ ਦਿਨ ਤੇਰੇ ਬੱਚੇ ਤਰਸਦੇ ਰਹੇ ਨੇ, ਅੰਮੀ ਅੱਜ ਈਦ ਏ ਤੇ ਅਸਾਂ ਵੀ ਪੋਟੀਆਂ ਖਾਣੀਆਂ ਨੇ, ਗੁਆਂਢੀਆਂ ਦੇ ਘਰ ਆਂਡੀ ਪੱਕਣ ਡਈ ਏ। ਅੱਲਾਹ ਭਗਵਾਨ ਦੀ ਪੁੱਤਰਾ, ਕਿ ਤੂੰ ਆ ਜਾਂਦਾ ਤੇ ਮੈਂ ਤੈਨੂੰ ਉਸੇ ਵੇਲੇ ਮੇਰੇ ਲਾਲ ਮੈਂ ਤੈਨੂੰ ਉਸੇ ਵੇਲੇ ਪਕਾ ਦਿਆਂਗੀ। ਔਰ ਮੇਰੇ ਪੀਰ ਸੋਹਣੇ ਕਮਲੀ ਵਾਲੇ ਨੇ ਫਰਮਾਇਆ, ਜਿਹੜਾ ਬੰਦਾ ਰਾਤ ਨੂੰ ਰੱਜ ਕੇ ਖਾਣਾ ਖਾ ਕੇ ਸੌਂਦਾ ਹੈ ਔਰ ਉਹਦੇ ਪੜੋਸ ਦੇ ਅੰਦਰ ਗਰੀਬ ਤੇ ਬੱਚੇ ਭੁੱਖੇ ਨੇ, ਇਹ ਨਮਾਜ਼ਾਂ ਪੜ੍ਹੇ, ਰੋਜ਼ੇ ਰੱਖੇ, ਤਹਿਤਾਂ ਪੜ੍ਹੇ, ਉਮਰੇ ਕਰੇ, ਹੱਜ ਕਰੇ, ਜੋ ਕੁਛ ਵੀ ਕਰੇ, ਇਹਦੀ ਕੋਈ ਨੇਕੀ ਕਬੂਲ ਨਹੀਂ। ਇਹ ਕਿਉਂ ਨਹੀਂ ਆਪਣੇ ਗੁਆਂਢੀ ਦਾ ਖਿਆਲ ਰੱਖਦਾ? ਫਰੀਜ਼ਰ ਭਰੇ ਨਾ, ਕਿਉਂ ਫਰਿੱਜ ਮੁੰਡਿਆ ਈਦ ਨੇੜੇ ਆ, ਫਰਿੱਜ ਸਹੀ ਕਰਾ, ਫਰੀਜ਼ਰ ਸਹੀ ਕਰਾ ਕੇ ਆ, ਜਿੰਨੇ ਪੈਸੇ ਲੱਗਦੇ ਨੇ ਅਸਾਂ ਗੋਸ਼ਤ ਸਟਾਕ ਕਰਨਾ, ਜ਼ਖੀਰਾ ਕਰਨਾ। ਪਿੱਛੋਂ ਦਾਵੇ, ਉਹਨੇ ਮੈਂ ਬੜੀ ਕੁਰਬਾਨੀ, ਕੁਰਬਾਨੀ ਨਾ ਇਹਨੂੰ ਆਖ, ਜਦੋਂ ਇਹਦੇ ਵਿੱਚ ਕੁਰਬਾਨੀ ਵਾਲਾ ਅੰਦਾਜ਼ ਨਹੀਂ, ਨਿਸ਼ਾਨੀ ਕੋਈ ਨਹੀਂ, ਅਲਾਮਤ ਕੋਈ ਨਹੀਂ, ਅਸਰ ਕੋਈ ਨਜ਼ਰ ਨਹੀਂ ਕੁਰਬਾਨੀ ਵਾਲਾ ਆ ਰਿਹਾ, ਉਹ ਤੂੰ ਇਹਨੂੰ ਕੁਰਬਾਨੀ ਕਿਉਂ ਕਹਿੰਦਾ? ਕੁਰਬਾਨੀ ਦਾ ਮਾਨਾ ਹੀ ਸਾਰੇ ਦੂਸਰੋਂ ਕੀ ਖਾਤਿਰ ਸਭ ਕੁਛ ਨਿਸਾਰ ਕਰ ਦੇਣਾ ਔਰ ਆਪਣੀ ਜ਼ਰੂਰੀਅਤ ਕੋ ਪਸੇ ਪੁਸ਼ਤ ਡਾਲ ਦੇਣਾ। ਵਯੋ ਸਿਰੂਨਾ ਅਲਾ ਅਨਫੁਸਿਹਿਮ ਵਲਉ ਕਾਨ ਬਿਹਿਮ ਖਸਾਸਾ, ਇਹ ਤੇਰੀ ਕੁਰਬਾਨੀ ਕੋਈ ਨਹੀਂ, ਨਿਸ਼ਤਾ। ਕੁਰਬਾਨੀ ਵੇਖਣੀ ਆ ਤੇ ਸਾਹਬਾ ਦੀ ਵੇਖ, ਆਪ ਭੁੱਖਿਆਂ ਰਾਤ ਕੱਢ ਲਈ। ਮਹਿਮਾਨ ਨੂੰ ਬੀਵੀ ਨੇ ਆਖਿਆ ਵੀ ਇੰਨਾ, ਬੀਵੀ ਨੇ ਕਿਹਾ ਖਾਣਾ ਇੰਨਾ ਹੋਏ ਵੀ ਜੇ ਮਹਿਮਾਨ ਨੂੰ ਖਵਾਈਏ ਤੇ ਬੱਚੇ ਵੀ ਭੁੱਖੇ ਤੇ ਮੈਂ ਤੂੰ ਵੀ ਭੁੱਖੇ।
ਹੁਣ ਤਾਂ ਫਿਰ ਉਹ ਕੀ ਹੋਣਾ ਚਾਹੀਦਾ? ਅੱਲਾ ਦੇ ਰਸੂਲ ਇਸ ਪ੍ਰਾਹੁਣੇ ਨੂੰ ਮੇਰੇ ਨਾਲ ਤੋਰਿਆ। ਹੁਣ ਕੋਈ ਲਾ ਨਾ ਸਬੱਬ ਹੋ ਸਕਿਆ, ਇੱਕ ਗੱਲ ਇਹ ਨਾ ਚਾਹੀਦੀ, ਬੱਚਿਆਂ ਨੂੰ ਵੀ ਥੱਪੜ ਥੁੱਪੜ ਕੇ ਸਹਾਰਾ ਦੇ ਕੇ ਰਾਤ ਕੱਢ ਲਾਂਗੇ। ਤੂੰ ਵੀ ਭੁੱਖਾ ਰਾਤ ਕੱਢ ਲਈ, ਮੈਂ ਵੀ ਭੁੱਖੀ ਰਾਤ ਕੱਢ ਲਾਂਗੀ। ਤੇਜ ਕਰੀ ਜਦੋਂ ਪ੍ਰਾਹੁਣੇ ਦੇ ਖਾਣਾ ਰੱਖਾਂਗੇ, ਉਹ ਹੀ ਖਾਣਾ ਇੱਕ ਬੰਦੇ ਜੋਗਾ, ਤੇ ਤੂੰ ਨਾਲ ਬਹਿ ਜੀ ਖਾਣ ਵਾਸਤੇ, ਤੇ ਮੈਂ ਦੀਵਾ ਸਹੀ ਕਰਨ ਦੇ ਬਹਾਨੇ ਬਹਾਨੇ ਬੱਤੀ ਖਿੱਚ ਦਿਆਂਗੀ। ਦੀਵਾ ਜਾਏਗਾ ਬੁੱਝ, ਉਧਰ ਹੋ ਜਾਏਗਾ ਹਨੇਰਾ, ਹੱਥ ਵੀ ਚਲਾਉਂਦਾ ਰਵੀ ਤੇ ਪਚਾਕੇ ਵੀ ਐਵੇਂ ਸੁੱਕੇ ਮਾਰਦਾ ਰਵੀ, ਪ੍ਰਾਹੁਣਾ ਰੱਜ ਕੇ ਖਾ ਲੈਣਾ। ਅੱਲਾਹ ਐਨ ਜਾਨ ਸਾਰੀ ਦੀ ਤਾਰੀਫ ਪੇਸ਼ ਕਰਨਾ ਹੈ। ਤੈਨੂੰ ਤੇ ਆਪਣੇ ਢਿੱਡ ਦੀ ਪਈ ਹੁੰਦੀ ਹੈ ਨਾ, ਕੋਈ ਭੁੱਖਾ ਮਰਦਾ ਤੇ ਮਰੇ, ਮੈਨੂੰ ਕੀ? ਮੈਂ ਤੇ ਰੱਜ ਕੇ ਖਾਣਾ, ਭੁੱਖਾ ਕੱਢ ਕੇ ਖਾਣਾ। ਅੱਲਾਹ ਅਕਬਰ। ਸੂਰਾ ਮੁਹੰਮਦ ਨੂੰ ਉਠਾ ਕੇ ਵੇਖੋ, ਅੱਲਾਹ ਕੀ ਕਹਿ ਰਿਹਾ? ਇਹ ਇੰਜ ਖਾਂਦੇ ਨੇ ਜਿਵੇਂ ਡੰਗਰ ਖਾਂਦੇ। ਯਾ ਕੁਲੂ ਨਾ ਕਮਾ ਤਾਕੁਲ ਅਨਆਮ, ਕਿਉਂ ਯਾ ਹਸਾ ਹੈ? ਯੂੰ ਖਾਤੇ ਹੈ ਜੈਸੇ ਚੁਪਾਏ ਮਵੇਸ਼ੀ ਡੰਗਰ ਖਾਂਦੇ। ਵੰਨਾਰ ਮਸਵੱਲਾਹੁਮ, ਇਹਨਾਂ ਦਾ ਠਿਕਾਣਾ ਅੱਲਾਹ ਕਹਿੰਦਾ ਜਹੰਨਮ ਹੈ। ਔਰ ਇਹ ਵੀ ਹਦੀਸ ਹੈ ਮੇਰੇ ਨਬੀ ਸੱਲ੍ਹਾ ਨੇ ਫਰਮਾਇਆ, ਮੋਮਿਨ ਇੱਕ ਅੰਤਰੀ ਚ ਖਾਂਦਾ ਹੈ ਔਰ ਕਾਫਿਰ ਸੱਤਾਂ ਅੰਤਰੀਆਂ ਚ ਖਾਂਦਾ। ਥੋੜਾ ਖਾਣਾ ਮੋਮਿਨ ਦੀ ਨਿਸ਼ਾਨੀ। ਔਰ ਆਪਨੇ ਇਹ ਵੀ ਫਰਮਾਇਆ ਕਿ ਕਿਆਮਤ ਦੀਆਂ ਹੋਰ ਵੀ ਬੜੀਆਂ ਨਿਸ਼ਾਨੀਆਂ ਆਪਨੇ ਬਿਆਨ ਕੀਤੀਆਂ ਨੇ। ਫਰਮਾਇਆ ਇਹ ਵੀ ਨਿਸ਼ਾਨੀ ਹੈ, ਕਿਆਮਤ ਜਦੋਂ ਕਰੀਬ ਹੋਵੇਗੀ ਉਹਨਾਂ ਬਾਅਦ ਦੇ ਅੰਦਰ ਮੋਟਾਪਾ ਆ ਜਾਏਗਾ। ਹੁਣ ਜਨਾਬ ਕਿਸੇ ਹਜ਼ਰਤ ਸਾਲਾ ਹਜ਼ਰਤ ਨੂੰ ਮਿਲਣਾ ਹੋਵੇ ਨਾ, ਤੇ ਅੱਗੇ ਢਿੱਡ ਆ ਜਾਂਦਾ, ਇਹ ਹੁਣ ਕਿਵੇਂ ਮਿਲੀ? ਉਹ ਆਂਦਾ ਯਾ ਮੈਨੂੰ ਮਿਲ ਜਾ, ਇਹਨੂੰ ਮਿਲ, ਇੱਕ ਨੂੰ ਮਿਲਣੀ। ਐਵੇਂ ਦੀ ਗੱਲ, ਟੈਂਕੀ ਫੁੱਲ ਕਰਨੀ, ਦਾਅਵੇ ਕਰਨੇ, ਮੈਂ ਇਹ ਹੂੰ ਮੈਂ ਉਹ ਹੂੰ। ਅੱਲਾ ਸਾਨੂੰ ਅਮਲ ਦੀ ਤੋਫੀਕ ਅਤਾ ਫਰਮਾਏ, ਅੱਲਾ ਸਾਡੇ ਦਿਲਾਂ ਨੂੰ ਇਸ਼ਾਰ ਦਾ ਕੁਰਬਾਨੀ ਦਾ ਜਜ਼ਬਾ ਪੈਦਾ ਕਰੇ। ਸਮਝੋ ਕੁਰਬਾਨੀ ਕੀ ਸ਼ੈ ਹੈ। ਜਾਨਵਰ ਦੇ ਗਲੇ 'ਤੇ ਛੁਰੀ ਫੇਰਨ ਦਾ ਨਾਮ ਕੁਰਬਾਨੀ ਨਹੀਂ, ਆਪਣੇ ਜਜ਼ਬਾਤ ਨੂੰ, ਆਪਣੀਆਂ ਜ਼ਰੂਰੀਆਤ ਨੂੰ, ਆਪਣੇ ਅਹਿਸਾਸਾਤ ਨੂੰ, ਆਪਣੀ ਹਾਜਾਤ ਨੂੰ ਦੂਸਰੇ ਦੀ ਖਾਤਰ ਨਿਸਾਰ ਕਰ ਦੇਣਾ ਔਰ ਖੁਦ ਮਾਰੂਮ ਰਹਿਣਾ, ਹਾਜਤਮੰਦ ਹੋਣ ਦੇ ਬਾਵਜੂਦ ਵੀ ਮੇਰੀ ਖੈਰ ਹੈ, ਮੇਰੇ ਭਰਾ ਦਾ ਕੰਮ ਹੋਣਾ ਚਾਹੀਦਾ, ਮੇਰੀ ਖੈਰ ਹੈ, ਮੈਂ ਭੁੱਖਾ ਰਾਤ ਦਿਨ ਕੱਢ ਲਾਂਗਾ, ਮੇਰਾ ਭਰਾ ਭੁੱਖਾ ਨਾ ਰਵੇ। ਅੱਲਾਹ ਅਕਬਰ। ਇਹਦਾ ਨਾਂ ਹੈ ਕੁਰਬਾਨੀ, ਦੂਸਰੇ ਨੂੰ ਤਰਜੀਹ ਦੇਣੀ, ਦੂਸਰੇ ਨੂੰ ਮੁਕੱਦਮ ਸਮਝਣਾ। ਅੱਲਾਹ ਅਕਬਰ ਕਬੀਰਾ। ਅਗਰ ਇਹ ਜਜ਼ਬਾ ਨਹੀਂ ਤੇ ਫਿਰ ਕੁਰਬਾਨੀ ਵੀ ਕੋਈ ਨਹੀਂ। ਅੱਲਾਹ ਤਾਲਾ ਸਾਨੂੰ ਉਹੀ ਜਜ਼ਬਾ ਅਦਾ ਕਰੇ, ਹਜ਼ਰਤ ਉਸਮਾਨ ਗਨੀ ਵਾਲਾ, ਸਹਾਬਾ ਕਿਰਾਮ ਜੈਸਾ। ਅੱਲਾਹ ਉਹ ਕੋਈ ਤਕਵਾ ਅਦਾ ਕਰੇ, ਅੱਲਾਹ ਤਾਲਾ ਉਹ ਕੋਈ ਜਜ਼ਬਾਤ ਉਹ ਅਹਿਸਾਸਾਤ ਅੱਲਾਹ ਸਾਡੇ ਅੰਦਰ ਵੀ ਪੈਦਾ ਕਰੇ ਕਿ ਦੂਸਰਿਆਂ ਦੀ ਖਾਤਰ ਦੁੱਖ ਝੱਲਣਾ, ਦੂਸਰਿਆਂ ਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਔਰ ਆਪਣੀਆਂ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰ ਦੇਣਾ, ਇਹ ਉਹਨਾਂ ਦੇ ਈਮਾਨ ਦਾ ਤਕਾਜ਼ਾ ਸੀ, ਸਾਡੇ ਈਮਾਨ ਦਾ ਵੀ ਤਕਾਜ਼ਾ ਹੈ। ਅੱਲਾਹ ਸਾਨੂੰ ਕੁਰਾਨ ਕਰੀਮ ਦੇ ਦੱਸੇ ਹੋਏ ਅਸੂਲਾਂ ਦੇ ਮੁਤਾਬਿਕ ਜ਼ਿੰਦਗੀਆਂ ਗੁਜ਼ਾਰਨੇ ਦੀ ਤੋਫੀਕ ਅਤਾ ਫਰਮਾਏ। ਵਾਖਿਰ ਦਾਵਾਨਾ ਅਲਹਮਦੁਲਿਲਾਹ। Allah.